PC24 IPTV ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਪ੍ਰੋਗਰਾਮ ਕੋਈ ਡੇਢ ਕੁ ਘੰਟਾ ਪਹਿਲਾਂ ਸ਼ੁਰੂ ਕਰ ਦਿੱਤਾ। ਸਾਡੇ ਕੋਈ ਖਾਸ ਮਸਰੂਫੀਅਤ ਹੈ ਜੀ। ਮਸਰੂਫੀਅਤ ਕੀ ਹੈ ਜੀ, ਅੱਜ ਸਾਡਾ ਇੱਕ ਬੜਾ ਵੱਡਾ ਦਿਨ ਹੈ। ਤੋ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਕਿਉਂਕਿ ਨਿਕਲਣਾ ਬਾਹਰ, ਅਤੇ ਇਸ ਕਰਕੇ ਸੋਚਿਆ ਕਿ ਅਸੀਂ ਪ੍ਰੋਗਰਾਮ ਪਹਿਲਾਂ ਹੀ ਇਹਨੂੰ ਰਨ ਕਰ ਲਈਏ। ਬੜੀ ਜਲਦੀ ਸਾਡੇ ਨਾਲ ਗੁਰਲੀਨ ਔਜਲਾ ਜੀ ਜੁੜਨਗੇ ਪ੍ਰੋਗਰਾਮ ਦੇ ਵਿੱਚ। ਉਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਹੈ। ਸੋ ਕਹਿੰਦੇ ਠੀਕ ਹੈ ਜੀ, ਅਸੀਂ ਜਰਾ ਜਲਦੀ ਆਏ ਨੇ ਤੁਹਾਡੇ ਨਾਲ। ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਜਿਵੇਂ ਤੁਹਾਨੂੰ ਪਤਾ, ਗੁਰਲੀਨ ਔਜਲਾ ਜੀ 4-ਵੇ ਇਮੀਗ੍ਰੇਸ਼ਨ ਕੰਪਨੀ, ਜਿਹਨਾਂ ਦੀ ਆਪਣੀ ਉਹਨਾਂ ਦੀ ਕੰਪਨੀ ਆ, ਉਹ ਚਲਾਉਂਦੇ ਆ। ਇਮੀਗ੍ਰੇਸ਼ਨ ਦੇ ਇੱਕ ਬਹੁਤ ਹੀ ਵਧੀਆ ਕੰਸਲਟੈਂਟ ਨੇ ਜੀ। ਤੁਸੀਂ ਕਦੇ ਵੀ ਉਹਨਾਂ ਨੂੰ ਰੀਚ ਆਊਟ ਕਰਕੇ ਕੋਈ ਜਾਣਕਾਰੀ ਲੈਣੀ ਹੋਏ ਤਾਂ ਲੈ ਸਕਦੇ ਹੋ। ਤੁਹਾਨੂੰ ਕਦੇ ਵੀ ਕੋਈ ਗਲਤ ਰਾਏ ਨਹੀਂ ਦਿੱਤੀ ਜਾਏਗੀ। ਅਤੇ ਜਿਹੜੀ ਬਾਕੀ ਸਾਡੀਆਂ ਗੱਲਾਂ ਜਿਹੜੀਆਂ ਹੁੰਦੀਆਂ ਤੁਹਾਡੇ ਨਾਲ ਰੈਗੂਲਰ ਅਸੀਂ ਕਰਾਂਗੇ। ਇਕੋਨਮੀ ਕਿੱਦਾਂ ਜਾ ਰਹੀ ਹੈ, ਮਕਾਨਾਂ ਦੀਆਂ ਕੀਮਤਾਂ ਕਿੱਧਰ ਜਾ ਰਹੀਆਂ, ਅਤੇ ਲੇਟੈਸਟ ਅਨਾਊਂਸਮੈਂਟਸ ਕੀ ਹੈਗੀਆਂ, ਪਲੱਸ ਲੋਕਲ ਨਿਊਜ਼ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਚਾਹਾਂਗੇ। ਸਾਡੇ ਸਪੋਂਸਰ ਜਿਹੜੇ ਹੈਗੇ ਜੀ, ਗੁਰਲੀਨ ਔਜਲਾ 6474658894, ਸਰਬਜੀਤ ਲੁੱਦੜ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਤੋਂ ਜੀ, 416-879-3039, ਅੰਮ੍ਰਿਤਪਾਲ ਸੂਰਾ 7789991531, ਬ੍ਰਿਟਿਸ਼ ਕੋਲੰਬੀਆ ਤੋਂ ਰੀਅਲ ਅਸਟੇਟ ਦਾ ਕੰਮ ਕਰਦੇ ਆ। ਇਹਨਾਂ ਨੂੰ ਕਾਲ ਕਰ ਲਿਆ। ਵਾਰਿਸ ਸਾਹਿਬ ਜਿਹੜੇ ਕਿ ਕੈਨੇਡੀਅਨ ਸੇਫਟੀ ਟ੍ਰੇਨਰ ਦੀ ਕੰਪਨੀ ਨੂੰ ਰਨ ਕਰਦੇ ਆ। ਟਰੱਕ ਡਰਾਈਵਰ ਹਾਇਰਿੰਗ, ਸੇਫਟੀ ਔਰ ਐਨੀਥਿੰਗ ਰਿਲੇਟਿਡ ਟੂ ਦਾ ਸੇਫਟੀ, ਉਹ ਇਹਦੇ 'ਚ ਤੁਹਾਡੀ ਮਦਦ ਕਰਦੇ ਆ। ਸੋ ਫੀਲ ਫਰੀ ਟੂ ਰੀਚ ਆਊਟ ਟੂ ਦੈਮ ਜੀ। ਤੁਹਾਨੂੰ ਕੋਈ ਜਾਣਕਾਰੀ ਲੈਣੀ ਹੈ, ਇਹਨਾਂ ਨੂੰ PC24 IPTV ਦਾ ਹਵਾਲਾ ਦੇ ਕੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਹਮੇਸ਼ਾ ਵਾਂਗ ਅਸੀਂ ਸਾਰੇ ਦਰਸ਼ਕਾਂ ਦਾ ਜਿਹੜੇ ਸਾਡੇ ਪ੍ਰੋਗਰਾਮ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਜਿਹੜੇ ਸਾਡੇ ਪ੍ਰੋਗਰਾਮ ਨਾਲ ਜੁੜਦੇ ਆ। ਉਸ ਤੋਂ ਬਾਅਦ ਅਸੀਂ ਉਹਨਾਂ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ, ਐਨੀਵਰਸਰੀ ਮਨਾਈ ਜਾ ਰਹੀ ਹੈ, ਮੇਰੀ ਵੀ ਹੈਗੀ ਜੀ ਅੱਜ, ਅਤੇ ਜਿਨ੍ਹਾਂ ਦੇ ਪਰਿਵਾਰ 'ਚ ਵਾਧਾ ਹੋਇਆ, ਜਿਨ੍ਹਾਂ ਨੇ ਘਰਾਂ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਲੈ ਕੇ ਸੁਰੱਖਿਅਤ ਕਰ ਲਿੱਤਾ ਜੀ, ਅਤੇ ਉਹਨਾਂ ਸਾਰਿਆਂ ਨੂੰ PC24 ਪਾਲ ਚੀਮਾ ਸਾਰੇ ਸਪੋਂਸਰਸ ਵੱਲੋਂ ਲੱਖ ਲੱਖ ਮੁਬਾਰਕਬਾਦ ਹੋਵੇ। ਗੱਲਾਂ ਜਿਹੜੀਆਂ ਹੁਣ ਬੜੀਆਂ ਹੈਰਾਨੀ ਕਰਨ ਵਾਲੀਆਂ ਹੁੰਦੀਆਂ ਜਦੋਂ ਸਾਨੂੰ ਇਹ ਪਤਾ ਲੱਗ ਜਾਏ, ਕਹਿੰਦੇ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਉਸ ਖੇਤ ਦਾ ਕਿੰਨੇ ਕਰਨਾ ਧਿਆਨ। ਦੇਖੋ ਕਿ ਸਰਵਿਸ ਓਨਟਾਰੀਓ ਦੇ ਮੁਲਾਜ਼ਮ ਪਕੜੇ ਗਏ ਹੈ ਕਿ ਇਹ ਕਾਰ ਚੋਰਾਂ ਦੀ ਮਦਦ ਕਰਦੇ ਰਹੇ ਆ, ਉਹਨਾਂ ਨਾਲ ਇਨਫੋਰਮੇਸ਼ਨ ਸਾਂਝੀ ਕਰਦੇ ਰਹੇ ਆ, ਭਾਈ ਫਲਾਣੇ ਬੰਦੇ ਨੇ ਆਹ ਗੱਡੀ ਲਿੱਤੀ ਆ, ਆਹ ਮਾਡਲ ਆ, ਆਹ ਉਹਦਾ ਐਡਰੈਸ ਆ, ਤਾਂ ਕਿ ਚੋਰਾਂ ਨੂੰ ਸਹੂਲੀਅਤ ਹੋ ਜਾਏ। ਅਤੇ ਇਹ ਫੜੇ ਗਏ ਜੀ। ਆਟੋ ਥੈਫਟ ਰਿੰਗ ਜਿਹੜਾ ਪਿੱਛੇ ਜੇ ਪੁਲਿਸ ਨੇ ਅਨਕਵਰ ਕੀਤਾ, ਉਹਦੇ 'ਚ ਫੜੇ ਗਏ। ਕਿੰਨੀ ਸ਼ਰਮ ਦੀ ਗੱਲ ਆ ਕਿ ਇਹਨਾਂ ਲੋਕਾਂ ਨੂੰ ਹੱਕ ਦੀ ਕਮਾਈ ਨਾਲੋਂ ਹਰਾਮ ਦੀ ਕਮਾਈ ਜ਼ਿਆਦਾ ਚੰਗੀ ਲੱਗੀ। ਸੋ ਇਹ ਬੜੀ ਹੀ ਮਤਲਬ ਅਚੰਭਿਤ ਕਰਨ ਵਾਲੀ ਗੱਲ ਹੈ। ਮੈਂ ਜਿਹਦੇ ਨਾਲ ਵੀ ਗੱਲ ਕੀਤੀ, ਉਹ ਮੈਨੂੰ ਕਹਿੰਦੇ ਚੀਮਾ ਸਾਹਿਬ, ਇਹ ਕਿੱਦਾਂ ਪੋਸੀਬਲ ਹੋ ਸਕਦਾ ਕਿ ਇਹ ਤਾਂ ਗੌਰਮੈਂਟ ਏਜੰਸੀ ਨਹੀਂ। ਹੁਣ ਗੌਰਮੈਂਟ ਏਜੰਸੀ ਦੇ ਉੱਤੇ ਜੇ ਤੁਹਾਡਾ ਵਿਸ਼ਵਾਸ ਉੱਠ ਜੇ ਤਾਂ ਮੈਨੂੰ ਦੱਸੋ ਤੁਸੀਂ ਕਿਸ 'ਤੇ ਵਿਸ਼ਵਾਸ ਕਰੋਗੇ? ਹੈ ਕੋਈ ਅਦਾਰਾ ਜਿਸ 'ਤੇ ਤੁਸੀਂ ਵਿਸ਼ਵਾਸ ਕਰੋਗੇ? ਕਾਰ ਥੈਫਟ ਇਨਵੈਸਟੀਗੇਸ਼ਨ ਨੇ ਕਹਿੰਦੇ ਇੰਨੀਆਂ ਜ਼ਿਆਦਾ ਕਾਮਨ ਹੋ ਗਈਆਂ, ਇਹਨਾਂ ਲੋਕਾਂ ਦਾ ਇੰਨਾ ਹੌਸਲਾ ਵੱਧ ਗਿਆ ਕਿ ਇੱਕ ਮਤਲਬ ਬਹੁਤ ਹੀ ਐਪੀਡੈਮਿਕ ਟਾਈਪ ਫੈਲ ਗਿਆ। ਇੱਥੋਂ ਤੱਕ ਕਿ ਘਰਾਂ ਦੇ ਅੰਦਰ ਜ਼ਬਰਦਸਤੀ ਕਰਕੇ, ਦਰਵਾਜ਼ੇ ਤੋੜ ਕੇ, ਡਰਾ ਧਮਕਾ ਕੇ, ਵੈਪਨ ਦਿਖਾ ਕੇ, ਸੜਕਾਂ ਦੇ ਉੱਤੇ, ਪਲਾਜ਼ਿਆਂ ਦੇ ਵਿੱਚ ਲੋਕਾਂ ਨੂੰ ਗੱਡੀਆਂ ਖੋਹਣ ਦੀਆਂ ਵਾਰਦਾਤਾਂ ਸਾਨੂੰ ਬੜੀਆਂ ਨਜ਼ਰ ਆਈਆਂ। ਫਰਵਰੀ ਦੇ ਵਿੱਚ ਕਹਿੰਦੇ ਜਿਹੜਾ ਇੱਕ ਸਿੰਪਲ ਕਾਰ ਥੈਫਟ ਦਾ ਕੇਸ ਸੀਗਾ, ਉਹ ਇੰਨਾ ਸਿੰਪਲ ਲੱਗਿਆ ਨਹੀਂ ਗਾ। ਜਦੋਂ ਟੋਰਾਂਟੋ ਪੁਲਿਸ ਦੇ ਡਿਟੈਕਟਿਵ ਡੈਨ, ਉਹਨਾਂ ਦਾ ਨਾਮ ਹੈ ਜੀ ਕ੍ਰੀਲਿੰਗ, ਉਹਨਾਂ ਨੇ CP24 ਨਾਲ ਗੱਲ ਕੀਤੀ, ਕਹਿੰਦੇ ਇੰਨਾ ਈਜ਼ੀ ਨਹੀਂ ਸੀਗਾ ਜਿੰਨਾ ਲੱਗਿਆ। ਟੋਰਾਂਟੋ ਪੁਲਿਸ ਨੇ ਕਿਹਾ ਕਿ ਜਿਹੜੇ ਇਨਵੈਸਟੀਗੇਟਰ ਨੂੰ ਪਤਾ ਲੱਗਿਆ ਕਿ ਜਿਹੜੇ ਸਰਵਿਸ ਓਨਟਾਰੀਓ ਦੇ ਮੁਲਾਜ਼ਮ ਹੈਗੇ ਆ, ਉਹ ਇਸ ਸਾਰੇ ਰਿੰਗ ਦੇ ਨਾਲ ਜੁੜੇ ਹੋਏ ਆ। ਸੋ ਇਹਨੂੰ ਪ੍ਰੋਜੈਕਟ ਨੂੰ ਤੁਸੀਂ ਪੜ੍ਹ ਹੀ ਲਿਆ ਹੋਣਾ, ਅਸੀਂ ਤਾਂ ਸਾਂਝੀ ਕਰਨੀ ਹੈ, ਸਾਡੀ ਡਿਊਟੀ ਬਣਦੀ ਹੈ ਜੀ। ਇਹਨੂੰ ਉਹਨਾਂ ਪ੍ਰੋਜੈਕਟ ਦਾ ਨਾਮ ਦਿੱਤਾ ਗਿਆ ਜੀ ਪ੍ਰੋਜੈਕਟ ਸਫਾਰੀ। ਇਹਦੇ
ਅੰਤਰਗਤ 7 ਬੰਦੇ ਫੜੇ ਗਏ, ਜਿਹਦੇ ਚੋਂ 3 ਮੁਲਾਜ਼ਮ ਨੇ ਸਰਵਿਸ ਓਨਟਾਰੀਓ ਦੇ। 7 ਸਸਪੈਕਟਾਂ ਦੇ ਉੱਤੇ 73 ਚਾਰਜਿਸ ਲਗਾਏ ਗਏ ਆ। 73 ਚਾਰਜਿਸ। ਫਰਾਡ ਓਵਰ 5000 ਤੇ ਨੋਰਮਲ ਜੀ ਗੱਲ ਹੈ ਜੀ। ਟੈਂਪਰਿੰਗ ਆ ਵਹੀਕਲ ਆਈਡੈਂਟੀਫਿਕੇਸ਼ਨ ਦੂਸਰੀ ਗੱਲ ਹੈ। ਬ੍ਰੀਚ ਆਫ ਟਰਸਟ ਬਾਏ ਪਬਲਿਕ ਆਫਿਸਰ, ਜਿਹੜੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਜੇ ਇੱਦਾਂ ਦੇ ਹੋਰ ਸ਼ਖਸ ਪੈਦਾ ਹੋ ਗਏ ਤਾਂ ਗਵਰਨਮੈਂਟਲ ਆਰਗੇਨਾਈਜੇਸ਼ਨ ਉੱਤੇ ਕਿੰਨੇ ਟਰਸਟ ਕਰਨਾ ਹੈ। ਐਂਡ ਟ੍ਰੈਫਿਕਿੰਗ ਇਨ ਆਈਡੈਂਟੀਟੀ ਇਨਫੋਰਮੇਸ਼ਨ। ਸੋ ਯੂਨੀਫਾਰਮਡ ਆਫਿਸਰ ਨੇ ਇਹਨਾਂ ਬੰਦਿਆਂ ਦੇ ਬਾਰੇ ਜ਼ਿਕਰ ਕੀਤਾ ਕਿ ਭਾਈ ਇਹ ਬੰਦੇ ਇੱਦਾਂ ਇਨਵੋਲਵ ਹੈਗੇ ਆ। ਸੋ ਇਹਦੀ ਉਹਨਾਂ ਨੇ ਜਦੋਂ ਡਿਟੇਲ 'ਚ ਪੁੱਛ ਪੜਤਾਲ ਕੀਤੀ, ਪੱਕੇ ਪੈਰੀ ਉਹਨਾਂ ਨੂੰ ਫੜਿਆ, ਪਤਾ ਲੱਗਿਆ ਕਿ ਭਾਈ ਇਹ ਤਾਂ ਬਹੁਤ ਹੀ ਮੰਦਭਾਗੀ ਗੱਲ ਆ, ਇਹ ਨਹੀਂ ਸੀ ਹੋਣੀ ਚਾਹੀਦੀ ਪਰ ਅਨਫੋਰਚੂਨੇਟਲੀ ਹੋ ਰਹੀ ਆ। ਸੋ ਮਿਨਿਸਟਰੀ ਦੇ ਡਰਾਈਵਿੰਗ ਐਂਡ ਵਹੀਕਲ ਡੇਟਾ ਇਨਕਲੂਡਿੰਗ ਹੰਡਰਡਸ ਆਫ ਐਡਰੈਸਿਸ ਜਿਹੜੇ ਆ ਇਹਨਾਂ ਨੇ ਕਾਰ ਚੋਰਾਂ ਨੂੰ ਦਿੱਤੇ। ਹੁਣ ਕਿਉਂ ਦਿੱਤੇ ਇਹ ਰੱਬ ਜਾਣੇ। ਕਿਸੇ ਧਮਕੀ ਤਹਿਤ ਦਿੱਤੇ ਆ, ਕੋਈ ਮਤਲਬ ਕੋਈ ਕਹਿੰਦੇ ਨਹੀਂ ਵੀ ਇੰਡੀਆ ਦੇ ਵਿੱਚ ਦਾਦਾ ਹੈ, ਡੌਨ ਹੈ, ਉਹ ਵਾਲਾ ਚੱਕਰ ਚੱਲ ਰਿਹਾ। ਵਾਟਸ ਗੋਇੰਗ ਔਨ ਦੇਅਰ। ਦਿਸ ਇਜ਼ ਰੀਅਲੀ ਵੈਰੀ ਡੇਂਜਰਸ ਸਿਚੁਏਸ਼ਨ। ਸਟੋਲਨ ਕਾਰਜ਼ ਨੂੰ ਡੋਮੈਸਟਿਕਲੀ ਵੇਚਿਆ ਗਿਆ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਇਸ ਦੀ ਕੋਈ ਖਬਰਸਾਰ ਨਹੀਂ ਸੀ ਕਿ ਉਹਨਾਂ ਨੂੰ ਮਤਲਬ ਬੇਵਕੂਫ ਬਣਾਇਆ ਜਾ ਰਿਹਾ, ਯੂਜ਼ਡ ਵਹੀਕਲ ਵੇਚੇ ਜਾ ਰਹੇ ਆ। ਅਤੇ 25 ਸਰਚ ਵਾਰੰਟ ਪੁਲਿਸ ਨੇ ਕਈ ਘਰਾਂ ਦੇ ਵਿੱਚ ਵਰਤੇ। ਕਮਰਸ਼ੀਅਲ ਗਰਾਜਿਸ, ਸਰਵਿਸ ਓਨਟਾਰੀਓ ਦੇ ਜਿਹੜੇ ਲੋਕੇਸ਼ਨ ਸੀਗੀਆਂ ਉੱਥੇ ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਅਤੇ 1.5 ਮਿਲੀਅਨ ਕੈਨੇਡੀਅਨ ਡਾਲਰ ਕੈਸ਼ ਦੇ ਵਿੱਚ ਅਤੇ ਲਗਜ਼ਰੀ ਵਹੀਕਲ ਦੇ ਵਿੱਚ ਉਹਨਾਂ ਨੇ ਜ਼ਬਤ ਕੀਤੇ। ਸੋ ਇਹ ਇੱਕ ਬੜਾ ਵੱਡਾ ਪ੍ਰੋਜੈਕਟ ਸੀ। ਹੁਣ ਅਸੀਂ ਲਗਾਤਾਰ ਹੀ ਦੇਖ ਰਹੇ ਹਾਂ ਕਿ ਇਹ ਚੱਲ ਰਿਹਾ। ਯਾਰਕ ਪੁਲਿਸ ਨੇ ਪਿੱਛੇ ਜੇ ਬੜਾ ਲੰਬਾ ਚੌੜਾ ਡਿਸਕਲੋਜ਼ਰ ਦਿੱਤਾ ਜੀ ਕਿ ਅਸੀਂ ਵੀ ਬੰਦੇ ਫੜੇ ਆ, ਅਤੇ ਉੱਥੇ ਉਹਨਾਂ ਨੇ ਵੀ ਥੋੜ੍ਹੇ ਬੰਦੇ ਫੜੇ। ਮੈਨੂੰ ਹੁਣ ਐਗਜ਼ੈਕਟ ਨੰਬਰ ਯਾਦ ਨਹੀਂ ਗੇ, ਖਬਰ ਸਾਹਮਣੇ ਆਏਗੀ ਤੁਹਾਡੇ ਨਾਲ ਗੱਲਾਂ ਕਰਾਂਗੇ। ਹੁਣ ਜਿਹੜੇ ਚੋਰੀ ਕੀਤੇ ਵਹੀਕਲ ਸੀਗੇ ਇਹਨਾਂ ਨੂੰ ਦੁਬਾਰਾ ਨਵਾਂ ਨੰਬਰ ਲਾਇਆ ਗਿਆ ਅਤੇ ਉਸ ਤੋਂ ਬਾਅਦ ਪੇਪਰ ਚੇਂਜ ਕੀਤੇ ਗਏ ਅਤੇ ਸਾਰਾ ਕੁਛ ਰਲ ਮਿਲਾ ਕੇ ਲੈਜੀਟੀਮੇਟ ਕਰਕੇ ਇਹਨਾਂ ਨੂੰ ਅੱਗੇ ਸੈੱਲ ਕੀਤਾ ਗਿਆ। ਅਤੇ ਇਹ ਇੱਕ ਬੜਾ ਹੀ ਗੁੰਝਲਦਾਰ ਵਾਕਿਆ ਹੋਇਆ ਜਿਹੜਾ ਕਿ ਪੁਲਿਸ ਨੇ ਆਪਣੇ ਪ੍ਰੋਜੈਕਟ ਸਫਾਰੀ ਤਹਿਤ ਹੱਲ ਕਰ ਲਿਆ। ਜਿਹੜੇ ਲੈਜੀਟੀਮੇਟ ਗਰਾਜਿਸ ਹੈਗੇ ਆ ਕਹਿੰਦੇ ਉਹ ਤਾਂ ਜਿਹੜੇ ਵਹੀਕਲਸ ਹੈਗੇ ਆ ਜਿਨ੍ਹਾਂ ਦੀ ਸਰਵਿਸ ਹੁੰਦੀ ਹੈ ਜਾਂ ਕੋਈ ਆਟੋਮੀਟਰ ਰੀਡਿੰਗ ਹੈਗੀ ਆ, ਉਹ ਜੇ ਆਟੋਮੀਟਰ ਕਹੇ ਜੀ 1 ਲੱਖ ਤੋਂ 50,000 ਵੈਲ ਦੈਟ ਸ਼ੁਡ ਨੈਵਰ ਹੈਪਨ। ਕਹਿੰਦੇ ਲੈਜੀਟੀਮੇਟ ਗਰਾਜਿਸ ਵਿਲ ਫਲੈਗ ਵੈਨ ਵਹੀਕਲਸ ਆਰ ਸਰਵਿਸਡ and the odometer reading, if the odometer goes from say 100,000 to 50,000, then it should never happen again. Paint color ਵੀ ਜਿਹੜੇ ਆ ਉਹ ਲਗਜ਼ਰੀ ਵਹੀਕਲ ਦੇ ਚੇਂਜ ਕੀਤੇ ਗਏ। can also indicate that something isn't right about the car. So on high end vehicle ਇਹ tens of thousands of dollars ਜਿਹੜੇ ਆ ਇਹ ਕਾਸਟ ਕਰਦੇ ਆ। ਸੋ ਇਹ ਇੱਕ ਬੜੀ ਹੀ ਮੰਦਭਾਗੀ ਬੁਰੀ ਖਬਰ ਆ ਜਿਹੜੀ ਕਿ ਸਾਡੇ ਇਤਿਹਾਸ ਦੇ ਵਿੱਚ ਹੋਈ ਆ, ਨਹੀਂ ਹੋਣੀ ਚਾਹੀਦੀ। ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਬੰਦਿਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਅਤੇ ਪਤਾ ਕੀਤਾ ਜਾਏ ਕਿ ਇਹਨਾਂ ਦੇ ਅਸਲੀ ਪਿੱਛੇ ਮਾਈ ਬਾਪ ਕੌਣ ਹੈ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਕੋਈ ਲਾਲਚ ਦਿੱਤਾ ਜਾਂ ਕੋਈ ਧਮਕੀ ਦਿੱਤੀ, ਕੀ ਚੱਲ ਰਿਹਾ ਇਹ ਤਾਂ ਹੁਣ ਜਿਹੜਾ ਵਕਤ ਹੀ ਦੱਸੂਗਾ, ਅਦਰਵਾਈਜ਼ ਸਾਨੂੰ ਪਤਾ ਨਹੀਂ ਲੱਗਣਾ। ਦੂਸਰੀ ਗੱਲ ਇਹ ਹੈ ਕਿ ਮਿਸੀਸਾਗਾ ਦੇ ਵਿੱਚ ਜਿਹੜੇ ਮਿਸੀਸਾਗਾ ਦੇ ਵਿੱਚ ਟੋਰਾਂਟੋ, ਬਰੈਂਪਟਨ, ਕੈਲੇਡੋਨ ਦੇ ਵਿੱਚ ਜਿਹੜੇ ਐਨੀਮਲ ਸ਼ੈਲਟਰਸ ਹੈਗੇ ਆ ਕਹਿੰਦੇ ਜੀ ਉਹ ਨਾ ਭਰੇ ਪਏ ਆ, ਉੱਥੇ ਜਗ੍ਹਾ ਹੀ ਨਹੀਂ ਹੈਗੀ ਜਾਨਵਰਾਂ ਵਾਸਤੇ। ਅਤੇ ਤੁਹਾਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਰਪਾ ਕਰਕੇ ਉਹਨਾਂ ਜਾਨਵਰਾਂ ਨੂੰ ਤੁਸੀਂ ਜਿਹੜਾ ਉਹਨਾਂ ਨੂੰ ਤੁਸੀਂ ਅਡਾਪਟ ਕਰ ਲਓ ਤਾਂ ਕਿ ਉਹਨਾਂ ਨੂੰ ਇੱਕ ਘਰ ਮਿਲ ਜਾਵੇ ਅਤੇ ਤੁਹਾਨੂੰ ਇੱਕ ਸਾਥੀ ਮਿਲ ਜਾਵੇ। ਪੈਟ ਚੰਗੇ ਤਾਂ ਬੜੇ ਹੁੰਦੇ ਜੀ। ਹੁਣ ਜਦੋਂ ਦਾ ਸਾਡੇ ਘਰ ਫਰੋਡੋ ਆਇਆ, ਠੀਕ ਹੈ ਜੀ, ਬਲੈਕ ਲੈਬ ਆ, ਦਿਲ ਬੜਾ ਖੁਸ਼ ਕਰਕੇ ਰੱਖਦਾ। ਉਹ ਗੰਦ ਵੀ ਪਾਉਂਦਾ ਪਰ ਪਿਆਰ ਵੀ ਪੂਰਾ ਲੈ ਲੈਂਦਾ।
ਤੇ ਜੇ ਕੋਈ ਬੰਦਾ ਥੱਲੇ ਉੱਤੇ ਨੀਚੇ ਹੋ ਕੇ ਬਹਿ ਜਾਏ ਤਾਂ ਉਹਨੂੰ ਫਿਕਰ ਪੈ ਜਾਂਦਾ ਕਿ ਇਹਨੂੰ ਹੋ ਕੇ ਗਿਆ। ਐਂਡ ਉਹਨੂੰ ਤਸੱਲੀ ਨਹੀਂ ਹੁੰਦੀ ਜਦ ਤੱਕ ਉਹ ਇਹ ਮੇਕ ਸ਼ੋਰ ਨਹੀਂ ਕਰ ਲੈਂਦਾ ਕਿ ਤੁਸੀਂ ਬਿਲਕੁਲ ਠੀਕ ਠਾਕ ਹੈਗੇ ਹੋ। ਬਰੈਂਪਟਨ ਐਨੀਮਲ ਸਰਵਿਸ ਜਿਹੜਾ ਉਹ ਓਵਰ ਕੈਪੈਸਿਟੀ ਚੱਲ ਰਿਹਾ, ਖਾਸ ਕਰਕੇ ਡੌਗਸ ਵਾਸਤੇ। ਉਹਦਾ ਮਤਲਬ ਹੈ ਕਿ ਜਿਹੜੇ ਡੌਗਸ ਹੈਗੇ ਆ ਉਹਨਾਂ ਨੂੰ ਜਿਹੜੇ ਕੈਨਲਸ ਹੁੰਦੇ ਆ ਉਹਦੇ 'ਚ ਰੱਖਿਆ ਜਾ ਰਿਹਾ। ਇਹ ਕੈਨਲਸ ਲੌਂਗ ਟਰਮ ਵਾਸਤੇ ਨਹੀਂ ਚੰਗੇ ਹੁੰਦੇ, ਉਹ ਇਹ ਖਰਾਬ ਕਰ ਸਕਦੇ ਉਹਨਾਂ ਨੂੰ ਇੱਕ ਮਾੜਾ ਐਕਸਪੀਰੀਅੰਸ ਦੇ ਸਕਦੇ, ਠੀਕ ਹੈ। ਤੋ ਇਸ ਵਕਤ ਇਹਨਾਂ ਕੋਲ 40 ਡੌਗਸ ਜਿਹੜੇ ਆ ਇਹਨਾਂ ਨੇ ਇਨ ਹਾਊਸ ਰੱਖੇ ਹੋਏ ਆ। 16 ਜਿਹੜੇ ਆ ਰਾਈਟ ਵੇ ਅਵੇਲੇਬਲ ਨੇ ਐਡਾਪਸ਼ਨ ਵਾਸਤੇ। ਜਿਹੜੇ ਬਾਕੀ 24 ਹੈਗੇ ਆ ਉਹ ਕਹਿੰਦੇ ਸ਼ਾਇਦ ਉਹ ਰੀਸੈਂਟਲੀ ਆਏ ਆ। ਅਤੇ ਤੁਸੀਂ ਪਲੀਜ਼ ਇਹ ਮੈਸੇਜ ਨੂੰ ਅੱਗੇ ਜ਼ਰੂਰ ਲੈ ਕੇ ਜਾਓ ਤਾਂ ਕਿ ਲੋਕ ਇਹਨਾਂ ਨੂੰ ਨਵੇਂ ਜਾਨਵਰ ਖਰੀਦਣ ਨਾਲੋਂ ਇਹਨਾਂ ਨੂੰ ਆਪਣੇ ਘਰ ਐਡਾਪਟ ਕਰਨ ਅਤੇ ਇਹਨਾਂ ਨੂੰ ਜਗ੍ਹਾ ਮਿਲ ਜਾਏਗੀ, ਜੋ ਤੁਹਾਨੂੰ ਸੁੱਖ ਚਾਹੀਦਾ ਉਹ ਮਿਲ ਜਾਏਗਾ। ਜਿਹੜਾ ਬਰੈਂਪਟਨ ਐਨੀਮਲ ਸ਼ੈਲਟਰ ਹੈਗਾ ਜੀ ਉਹਦੇ 'ਚ 57 ਕੈਟਸ ਵੀ ਨੇ, 19 ਸਮਾਲਰ ਐਨੀਮਲਸ ਵੀ ਹੈਗੇ ਆ, ਬਰਡਸ ਹੋ ਗਏ, ਰੈਬਿਟਸ ਹੋ ਗਏ, ਗਿਨੀ ਪਿਗਸ ਹੋ ਗਏ, ਇਹ ਸਾਰੇ ਅਵੇਲੇਬਲ ਹੈ। ਜਿਹੜਾ ਮਿਸੀਸਾਗਾ ਦਾ ਐਨੀਮਲ ਸ਼ੈਲਟਰ ਸਰਵਿਸ ਆ ਉਹ ਵੀ ਕਹਿੰਦੇ ਕੈਪੈਸਿਟੀ 'ਤੇ ਹੈ ਅਤੇ ਉਹਦੇ 'ਚ ਕਹਿੰਦੇ ਇਸ ਵਕਤ 25 ਕੈਟਸ 25 ਡੌਗਸ ਵਿਦ ਐਡੀਸ਼ਨਲ ਡੌਗਸ ਐਂਡ ਕੈਟਸ ਕਰੰਟਲੀ ਜਿਹਨਾਂ ਨੂੰ ਫੋਸਟਰ ਰੱਖਿਆ ਗਿਆ, ਫੋਸਟਰ ਹੋਮਸ ਰੱਖਿਆ ਗਿਆ ਉਹ ਵੀ ਹੈਗੇ ਆ। 11 ਪੋਕਟ ਪੈਟਸ ਨੇ ਜੀ, ਸੱਚ ਐਜ਼ ਰੈਬਿਟਸ, ਹੈਮਸਟਰਸ, ਗਿਨੀ ਪਿਗਸ। ਅੱਛਾ, ਇਹਨਾਂ ਨੂੰ ਪੋਕਟ ਪੈਟਸ ਕਹਿੰਦੇ, ਆਈ ਨੈਵਰ ਨਿਊ ਦੈਟ। ਅਤੇ ਇੱਕ ਕਹਿੰਦੇ ਮੋਪਸੀ ਹੈ ਜੀ, ਮੋਪਸੀ। ਡੂ ਯੂ ਨੋ ਵਾਟ ਮੋਪਸੀ ਇਜ਼? ਇਟਸ ਅ ਕਾਈਂਡ ਆਫ ਜਾਇੰਟ ਲੌਪ ਈਅਰ ਰੈਬਿਟ। ਅਤੇ ਉਹ ਕਹਿੰਦੇ ਸ਼ੈਲਟਰ 'ਚ ਵਿਚਾਰਾ ਮਈ 2 ਤੋਂ ਹੈਗਾ ਅਤੇ ਉਹਨੂੰ ਹਾਲੇ ਤੱਕ ਕਿਸੇ ਨੇ ਨਹੀਂ ਅਡਾਪਟ ਨਹੀਂ ਕੀਤਾ। ਦੂਸਰੇ ਪਾਸੇ ਇੱਕ ਬੈਲ ਹੈ, ਅਮੈਰੀਕਨ ਬੁਲਡੌਗ ਆ, ਉਹ ਮਈ 18 ਤੋਂ ਸ਼ੈਲਟਰ 'ਚ ਹੈਗੀ ਆ। ਇਸੇ ਤਰ੍ਹਾਂ ਕੈਲੇਡੋਨ ਦਾ ਵੀ ਸ਼ੈਲਟਰ ਜਿਹੜਾ ਉਹ ਓਵਰ ਪਾਪੂਲੇਟਿਡ ਹੈ ਅਤੇ ਟੋਰਾਂਟੋ ਦਾ ਵੀ ਓਵਰ ਪਾਪੂਲੇਟਿਡ ਹੈ। ਸੋ ਉਹ ਤੁਹਾਨੂੰ ਅਪੀਲ ਕਰਦੇ ਜੀ, ਕੰਸੀਡਰ ਅਡਾਪਟਿੰਗ ਐਨੀ ਪੈਟ। ਸੋ ਇਹ ਦੇਖ ਲਓ ਜੀ ਕੀ ਹੋ ਸਕਦਾ ਤੁਹਾਡਾ। ਬਾਕੀ ਅਸੀਂ ਹਲੇ ਵੀ ਇੰਤਜ਼ਾਰ ਕਰ ਰਹੇ ਹਾਂ ਕਿ ਜਿਹਨਾਂ ਨੇ ਸਾਡੇ ਨਾਲ ਜੁੜਨਾ ਸੀਗਾ ਉਹ ਸਾਡੇ ਨਾਲ ਜੁੜ ਜਾਣ ਤਾਂ ਕਿ ਅਸੀਂ ਅੱਗੇ ਪ੍ਰੋਗਰਾਮ 'ਚ ਜਿਹੜੀਆਂ ਉਹਨਾਂ ਨੇ ਕੋਈ ਜ਼ਰੂਰੀ ਗੱਲਾਂ ਬਾਤਾਂ ਸਾਡੇ ਨਾਲ ਕਰਨੀਆਂ ਸੀਗੀਆਂ, ਕਿਉਂਕਿ ਰੀਸੈਂਟਲੀ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਜੀ ਉਹਨਾਂ ਨੇ ਕੋਈ ਅਨਾਊਂਸਮੈਂਟ ਕੀਤੀ ਆ, ਧਮਕੀ ਵੀ ਦਿੱਤੀ ਆ ਉਹਨਾਂ ਨੂੰ ਕਿ ਅਸੀਂ ਪ੍ਰੋਵਿੰਸਿਸ ਨੂੰ ਵੀ ਕਿਹਾ ਕਿ ਅਸੀਂ ਜੇ ਤੁਸੀਂ ਆਹ ਚੀਜ਼ਾਂ ਨਾ ਕੀਤੀਆਂ ਵੀ ਆਰ ਗੋਇੰਗ ਟੂ ਟੇਕ ਸੀਰੀਅਸ ਐਕਸ਼ਨ ਔਨ ਦੈਟ। ਸੋ ਦੂਸਰੇ ਪਾਸੇ ਇੱਕ ਕੁਐਸਚਨ ਉਠਾਇਆ ਜਾ ਰਿਹਾ ਕਿ ਜਿਹੜਾ ਮੈਂਡੇਟਰੀ ਪੇ ਡਿਸਕਲੋਜ਼ਰ ਦੀ ਗੱਲ ਕੀਤੀ ਗਈ ਆ ਕਿ ਜੇ ਉਹ ਮੈਂਡੇਟਰੀ ਪੇ ਡਿਸਕਲੋਜ਼ਰ ਕੀਤਾ ਗਿਆ, ਕਿਉਂਕਿ ਇੱਕ ਲੈਜਿਸਲੇਸ਼ਨ ਅਨਾਊਂਸ ਕੀਤਾ ਗਿਆ ਸੀ ਓਨਟਾਰੀਓ ਵੱਲੋਂ ਕਿ ਇਟ ਵਿਲ ਬੀ ਮੈਂਡੇਟਰੀ ਫॉर ਐਮਪਲੋਇਰਸ ਟੂ ਪੋਸਟ ਪੇ ਰੇਂਜਿਸ ਇਨ ਜੌਬ ਪੋਸਟਿੰਗ। ਇਹ ਨਹੀਂ ਕਿ ਤੁਸੀਂ ਉਹਨਾਂ ਨੂੰ ਕੋਈ ਨੰਬਰ ਦਿਓ ਹੀ ਨਾ ਅਤੇ ਐਕਸਪਲੋਇਟ ਕਰੋ। ਹੁਣ ਗੱਲ ਇਹ ਹੈ ਕਿ ਇਹਨਾਂ ਐਮਪਲੋਇਰਸ ਨੇ ਹੁਣ ਕਿੱਦਾਂ ਉਹਨੂੰ ਹੈਂਡਲ ਕਰਨਾ, ਇਹਦੇ ਬਾਰੇ ਦੇਖਣ ਵਾਲੇ ਬਾਕੀ ਹੈਗਾ। ਕਹਿੰਦੇ ਜਦੋਂ ਕਈ ਕੰਪਨੀਆਂ ਸਿਰਫ ਬਹੁਤ ਰਿਕਾਰਡ ਪ੍ਰੋਫਿਟ ਅਰਨ ਕਰ ਰਹੀਆਂ ਅਤੇ ਇਹ ਕਹਿੰਦੇ ਹੈ ਬੜਾ ਫੇਅਰ ਹੋਊਗਾ ਜੇ ਉਹ ਇਹ ਵੀ ਦੱਸ ਦੇਣ ਕਿ ਕਿੰਨੇ ਵਰਕਰਸ ਨੂੰ ਉਹ ਕਿੰਨੇ ਪੈਸੇ ਦੇ ਰਹੇ ਆ। ਅਤੇ ਮਿਨਿਸਟਰ ਨੇ ਜੀ ਆਫ ਲੇਬਰ, ਇਮੀਗ੍ਰੇਸ਼ਨ, ਟ੍ਰੇਨਿੰਗ ਐਂਡ ਸਕਿੱਲਸ ਡਿਵੈਲਪਮੈਂਟ, ਉਹਨਾਂ ਨੇ ਪਿਛਲੇ 6 ਨਵੰਬਰ ਨੂੰ ਇਹ ਗੱਲਬਾਤ ਕੀਤੀ ਸੀਗੀ। ਤਾਂ ਪ੍ਰੋਵਿੰਸ ਜਿਹੜਾ ਉਹ ਮਤਲਬ ਕਹਿ ਰਿਹਾ ਕੰਪਨੀਆਂ ਨੂੰ ਕਿ ਤੁਸੀਂ ਹੁਣ ਆਪਣਾ ਜਿਹੜਾ ਯੂਜ਼ ਆਫ ਆਰਟੀਫਿਸ਼ੀਅਲ ਇੰਟੈਲੀਜੈਂਸ ਜੇ ਕਰਦੇ ਹੋ ਉਹ ਵੀ ਤੁਸੀਂ ਡਿਸਕਲੋਜ਼ ਕਰੋ, ਠੀਕ ਹੈ ਜੀ। ਪ੍ਰੋਵਿੰਸ ਦੇ ਹਿਸਾਬ ਦੇ ਨਾਲ ਵੂਮੈਨ 87 ਸੈਂਟਸ ਫਰੋਮ ਐਵਰੀ ਡਾਲਰ ਲੈ ਰਹੀ ਹੈ ਦੈਨ ਮੈਨ, ਠੀਕ ਹੈ ਜੀ। ਜੇ ਬੰਦਿਆਂ ਨੂੰ $1 ਮਿਲਦਾ, ਵੂਮੈਨ ਨੂੰ ਉਸੇ ਕੰਮ ਲਈ 87 ਸੈਂਟ ਮਿਲਦੇ ਆ। ਸੋ ਇਸ ਕਰਕੇ ਇਹ ਡਿਸਪੈਰਿਟੀ ਜਿਹੜੀ ਹੈ ਇਹਨੂੰ ਖ਼ਤਮ ਕਰਨ ਲਈ ਟਰਾਂਸਪੇਰੈਂਸੀ ਜਿਹੜੀ ਹੈ ਬੜੀ ਇੰਪੋਰਟੈਂਟ ਹੈਗੀ ਹੈ। ਸੋ ਸੇਮ ਵਰਕ ਸੇਮ ਪੇ ਵਾਲਾ ਕੰਮ ਹੈ। ਕੀ ਹੈ ਸੋਸ਼ਲਿਸਟ ਕਾਈਂਡ ਆਫ ਐਕਸਪੈਰੀਮੈਂਟ ਹੈ। ਲੈਟਸ ਸੀ ਹਾਊ ਇਟ ਵਰਕਸ। ਇਹ ਦੇਖਣ ਵਾਲੀ ਗੱਲ ਹੈ ਜੀ। ਇਹਦੇ ਬਾਰੇ ਜਿਉਂ ਸਾਡੇ ਕੋਲ ਹੋਰ ਡਿਟੇਲ ਆਊਗੀ ਅਸੀਂ ਤੁਹਾਡੇ ਨਾਲ ਇਹ ਸਾਂਝੀ ਜ਼ਰੂਰ ਕਰਾਂਗੇ। ਬਾਕੀ ਇੱਕ ਹੁਣੇ ਜਿਹੜੀ ਖਬਰ ਆਈ ਹੈ ਉਹ ਇਹ ਆਈ ਹੈ ਕਿ ਇੱਕ ਔਰਤ ਨੂੰ 2nd ਡਿਗਰੀ ਮਰਡਰ ਦੇ ਵਿੱਚ ਚਾਰਜ ਕੀਤਾ ਗਿਆ ਜੀ। ਉਹਨੇ ਆਪਣੇ 3 ਸਾਲ ਦੇ ਬੱਚੇ ਨੂੰ ਈਸਟ ਯਾਰਕ ਦੇ ਵਿੱਚ ਕਤਲ ਕਰ ਦਿੱਤਾ ਸੀਗਾ। ਉਹਨੂੰ 2nd ਡਿਗਰੀ ਚਾਰਜ ਕੀਤਾ ਗਿਆ ਜੀ। 22 ਸਾਲ ਦੀ ਵੂਮਨ ਆ ਅਤੇ 3 ਸਾਲ ਦਾ ਬੱਚਾ ਈਸਟ ਯਾਰਕ
ਇਸ ਹਫ਼ਤੇ ਜਿਹੜਾ ਲੰਘ ਕੇ ਗਿਆ ਉਸ ਹਫ਼ਤੇ ਦੀ ਖਬਰ ਹੈ ਜੀ। ਸੋ ਟੋਰਾਂਟੋ ਪੁਲਿਸ ਇਨੀਸ਼ਲੀ ਜਦੋਂ ਉੱਥੇ ਗਏ ਆ ਤੇ ਕੋਈ ਦਸੰਬਰ 3 ਦੀ ਕਹਿੰਦੇ ਗੱਲ ਹੈ, 12:30 ਦੇ ਵਜੇ ਉਦੋਂ ਪਤਾ ਲੱਗਾ ਕਿ 3 ਸਾਲ ਦਾ ਜਿਹੜਾ ਬੱਚਾ ਉੱਥੇ ਮਰਿਆ ਪਾਇਆ ਗਿਆ ਤੇ ਇਨਵੈਸਟੀਗੇਸ਼ਨ ਲਾਂਚ ਕੀਤੀ ਗਈ। ਤਾਂ ਉਸ ਤੋਂ ਬਾਅਦ ਪਤਾ ਲੱਗਾ ਕਿ ਜਿਹੜੀ ਔਰਤ ਹੈਗੀ ਆ ਇਹ ਜ਼ਿੰਮੇਵਾਰ ਸੀਗੀ ਤੇ ਹੁਣ ਉਹਨੂੰ ਇਹਨਾਂ ਨੇ ਚਾਰਜ ਕੀਤਾ ਤੇ ਉਹਦੀ ਮਾਂ ਹੈਗੀ ਆ। ਅੱਗੇ ਜਿਹੜੀਆਂ ਸਾਡੇ ਕੋਲ ਹੋਰ ਗੱਲਾਂ ਬਾਤਾਂ ਹੈਗੀਆਂ ਜੀ, ਉਹਦੇ 'ਚ ਬੈਂਕ ਆਫ ਕੈਨੇਡਾ ਨੇ ਇਨਫਲੇਸ਼ਨ ਦੇ ਉੱਤੇ ਤਬਸਰਾ ਕੀਤਾ। ਉਹ ਕਹਿੰਦੇ ਜਿਹੜੀ ਹਾਈ ਇਮੀਗ੍ਰੇਸ਼ਨ ਹੈ ਉਹ ਇੱਕ ਵਜ੍ਹਾ ਹੈ ਇਨਫਲੇਸ਼ਨ ਦੀ। ਇਹ ਬਿਲਕੁਲ ਠੀਕ ਗੱਲ ਆ, ਕਿਉਂਕਿ ਜਦੋਂ ਨਵੇਂ ਬੰਦੇ ਆਉਂਦੇ ਆ ਦੇ ਆਰ ਨੋਟ ਅਵੇਅਰ ਆਫ ਕਾਸਟ, ਉਹ ਖਰਚਾ ਵੀ ਕਰਦੇ ਆ, ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਵੀ ਚਾਹੀਦੀ ਆ, ਠੀਕ ਹੈ ਜੀ। ਉਹ ਜਦੋਂ ਆਉਂਦੇ ਆ ਤੇ ਵਿਚਾਰੇ ਖਰਚਾ ਕਰਦੇ ਆ, ਭਾਵੇਂ ਉਹ ਠੀਕ ਲੱਗੇ ਨਾ ਲੱਗੇ ਉਹਨਾਂ ਨੂੰ, ਪਰ ਹੁਣ ਇੱਕ ਮੈਟਰਸ ਚਾਹੀਦੀ ਆ ਸੌਣ ਵਾਸਤੇ, ਭਾਂਡਾ ਤੀਲਾ ਚਾਹੀਦਾ ਉਹਨਾਂ ਨੂੰ ਰੱਖਣ ਵਾਸਤੇ, ਸਟੋਵ ਚਾਹੀਦੇ ਆ, ਠੀਕ ਹੈ ਨਾ ਜੀ। ਕੰਮ 'ਤੇ ਜਾਣਾ ਕਿ ਇਹਨੂੰ ਸੇਫਟੀ ਸ਼ੂ ਲੈਣਾ, ਸੋ ਸ਼ਾਪਿੰਗ ਇੱਕ ਇਸੈਂਸ਼ੀਅਲ ਕੰਪੋਨੈਂਟ ਬਣ ਜਾਂਦੀ ਹੈ, ਠੀਕ ਹੈ ਜੀ। ਜਿਹੜੇ ਬੱਚੇ ਹੈਗੇ ਨਾਲ ਆਏ ਉਹਨਾਂ ਨੂੰ ਪੁੰਜੇ ਤਾਂ ਨਹੀਂ ਨਾ ਪਾ ਸਕਦੇ, ਉਹ ਜੋ ਖਰਚਾ ਕਰਦੇ ਆ ਤੇ ਉਹਦੇ ਨਾਲ ਕਹਿੰਦੇ ਆ ਕਿ ਜਿਹੜੀ ਮਹਿੰਗਾਈ ਹੈਗੀ ਆ ਉਹ ਵਧੀ ਜਾ ਰਹੀ ਹੈ, ਮਹਿੰਗਾਈ ਦੀ ਦਰ, ਤੇ ਇੱਕ ਬੜਾ ਵੱਡਾ ਇਹਦਾ ਅਸਰ ਆ। ਬੈਂਕ ਆਫ ਕੈਨੇਡਾ ਦੇ ਡਿਪਟੀ ਗਵਰਨਰ ਹੈਗੇ ਜੀ ਟੋਨੀ ਗ੍ਰੇਵੈਲ, ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਆ ਕਿ ਹਾਈ ਡਿਮਾਂਡ ਕਪਲਡ ਵਿਦ ਹਾਊਸਿੰਗ ਸਪਲਾਈ ਸ਼ਾਰਟੇਜ is pushing rents higher and preventing home prices from falling as much as expected at this stage of rate hike cycle। ਠੀਕ ਹੈ ਜੀ, ਇਹ ਤੁਹਾਨੂੰ ਵੀ ਮੈਨੂੰ ਲੱਗਦਾ ਇਹ ਗੱਲ ਬਿਲਕੁਲ ਸਹੀ ਲੱਗੂਗੀ ਜੋ ਡਿਪਟੀ ਗਵਰਨਰ ਸਾਹਿਬ ਨੇ ਕਹੀ ਹੈ, ਟੋਨੀ ਜੀ ਨੇ, ਇਸ 'ਚ ਕੋਈ ਰਾਏ ਵੀ ਨਹੀਂ ਗੀ। ਜੇ ਰੈਂਟ ਜ਼ਿਆਦਾ ਨੇ ਤਾਂ ਇਟ ਮੇਕਸ ਆਲ ए लुक्रेटिव डील कि जी मकान बाय करो ਤੇ ਕਿਰਾਏ 'ਤੇ ਚਾੜ ਦਿਓ, ਠੀਕ ਹੈ ਜੀ। 1000 ਸਕੁਅਰ ਫੁੱਟ ਦੇ ਮਕਾਨ, 18 ਸਕੁਅਰ ਫੁੱਟ ਦੇ ਮਕਾਨ 3000 ਤੋਂ ਲੈ ਕੇ 4200-4300 ਤੱਕ ਚੜ੍ਹ ਰਿਹਾ ਕਿਰਾਏ ਉੱਤੇ। ਉਹ ਕਹਿੰਦੇ ਅਕਤੂਬਰ ਦੇ ਵਿੱਚ ਬੈਂਕ ਆਫ ਕੈਨੇਡਾ ਦਾ ਜਿਹੜਾ ਮੇਜਰ ਆਫ ਰੈਂਟ ਇਨਫਲੇਸ਼ਨ ਸੀਗਾ ਉਹ 40 ਸਾਲਾਂ ਦੇ ਵਿੱਚ ਪਹਿਲੀ ਵਾਰੀ 8.2% ਗਿਆ 7.3% ਤੋਂ ਸਤੰਬਰ ਦੇ ਵਿੱਚ। ਸੋ ਨੈਸ਼ਨਲ ਐਵਰੇਜ ਰੈਂਟ ਪ੍ਰਾਈਸ ਇਨ ਕੈਨੇਡਾ has risen by $175 over the last 6 months alone to reach $2,178। ਸੋ ਇਹ ਜਿਹੜੇ ਡਾਟਾ ਅਸੀਂ ਤੁਹਾਡੇ ਅੱਗੇ ਕਈ ਵਾਰੀ ਪੇਸ਼ ਕਰਦੇ ਹਾਂ ਉਹ ਸਾਡੇ ਕੋਲ ਆਉਂਦੇ ਆ ਇੱਕ ਵੈਬਸਾਈਟ ਆ rentals.ca ਤੇ rentals.ca ਦਾ ਜਿਹੜਾ ਡਾਟਾ ਹੁੰਦਾ ਉਹ ਜਿਹੜਾ ਉੱਥੋਂ ਇਹ ਡਾਟਾ ਕਈ ਹੋਰ ਜਿਹੜੇ ਪ੍ਰੋਵਾਈਡਰਸ ਹੈਗੇ ਆ ਉਹਨੂੰ ਸੋਰਸ ਕਰਕੇ ਤੁਹਾਡੇ ਤੱਕ ਲੈ ਕੇ ਜਾਂਦੇ ਆ। ਸੋ ਜੇ ਅਸੀਂ ਉਹਦੀ ਗੱਲ ਕਰੀਏ ਉਸ rental.ca ਦੇ ਡਾਟਾ ਦੀ, ਤਾਂ ਉਹਦੇ ਹਿਸਾਬ ਨਾਲ ਵੈਂਕੂਵਰ BC ਦੇ ਵਿੱਚ ਇਸ ਵਕਤ ਇੱਕ ਬੈਡਰੂਮ ਦਾ ਜਿਹੜਾ ਰੈਂਟ ਆ $2,866 ਆ। ਇਹ ਕਹਿੰਦੇ ਪਿਛਲੇ ਸਾਲ ਨਾਲੋਂ 5.8% ਉੱਪਰ ਗਿਆ। ਤੇ ਸਭ ਤੋਂ ਜਿਹੜਾ ਘੱਟ ਕਿਰਾਇਆ ਹੈਗਾ ਜੀ ਉਹ ਹੈਗਾ ਜੀ ਸੈਸਕੈਚੁਅਨ ਦੇ ਵਿੱਚ $1132। ਇਹ ਹਲੇ ਵੀ 6.7% ਉੱਪਰ ਆ, ਹਲੇ ਇਹ 6.7% ਹਾਈ ਹੈ, ਠੀਕ ਹੈ ਨਾ ਜੀ, ਇਹ ਘੱਟ ਨਹੀਂ ਗਾ। ਤੇ ਇਹ ਤੁਸੀਂ ਦੇਖ ਲਓ ਕਿ 6.7% ਘੱਟ ਆ ਤੇ ਫਿਰ ਵੀ 1100 ਫਿਰ ਵੱਧ ਆ ਪਿਛਲੇ ਸਾਲ ਨਾਲੋਂ, ਤਾਂ ਜਾ ਕੇ 1132 ਤੇ ਆਇਆ। ਵੈਂਕੂਵਰ ਤੋਂ ਬਾਅਦ ਜਿਹੜੀ ਅਗਲਾ ਜਿਹੜਾ ਸ਼ਹਿਰ ਹੈਗਾ ਮਹਿੰਗਾ ਉਹ ਹੈਗਾ ਜੀ ਬਰਨੇਬੀ BC ਦੇ ਵਿੱਚ। ਸੋ $2680 ਇੱਕ ਬੈਡਰੂਮ ਦਾ ਕਿਰਾਇਆ 18% ਵਧਿਆ ਪਿਛਲੇ ਸਾਲ ਦੇ ਨਾਲੋਂ। ਤੇ ਟੋਰਾਂਟੋ ਆ ਗਿਆ ਤੀਸਰੇ ਨੰਬਰ ਦੇ ਉੱਤੇ ਜਿੱਥੇ ਕਿ ਇੱਕ ਬੈਡਰੂਮ ਦਾ ਕਿਰਾਇਆ $2594। ਇਹ ਸਾਰੇ ਨੰਬਰ ਐਵਰੇਜ ਹੈਗੇ ਆ ਜੀ, ਇਹ ਉੱਪਰ ਨੀਚੇ ਵੀ ਹੋ ਸਕਦੇ ਆ, 2300 ਵੀ ਹੋ ਸਕਦਾ, 2800 ਵੀ ਹੋ ਸਕਦਾ, ਠੀਕ ਹੈ। 2594 ਕਹਿੰਦੇ ਹਲੇ ਇਹ ਡਿੱਗਿਆ 2% ਪਿਛਲੇ ਸਾਲ ਨਾਲੋਂ। ਇਹ ਦਿਸ ਇਜ਼ ਸਟ੍ਰੇਂਜ ਕਿ 2% ਕਿੱਦਾਂ ਡਿੱਗਿਆ ਰੈਂਟ। ਮੈਂ ਦੇਖ ਰਿਹਾ ਜੀ ਗੁਰਲੀਨ ਜੀ ਸਾਡੇ ਪ੍ਰੋਗਰਾਮ 'ਚ ਜੁੜੇ ਹੋਏ ਆ, ਅਸੀਂ ਸਿਰਫ ਉਹਨਾਂ ਨੂੰ ਹੁਣ ਆਪਣੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਅੱਗੇ ਰੂਬਰੂ ਕਰਨਾ ਕਿ ਮੈਨੂੰ ਹੁਣ ਥੋੜ੍ਹਾ ਜਿਹਾ ਹਾਂਜੀ ਬਿਲਕੁਲ ਆਈ ਕੈਨ ਸੀ ਹਰ, ਸ਼ੀ ਇਜ਼ ਰਾਈਟ ਇਨ ਦਾ ਪ੍ਰੋਗਰਾਮ। ਸੋ ਗੁਰਲੀਨ ਜੀ ਮੈਨੂੰ 1-2 ਮਿੰਟ ਦਿਓ, ਆਈ ਵਿਲ ਟੇਕ ਯੂ ਅਪ ਸਟੇਜ, ਜਸਟ ਬੀਅਰ ਵਿਦ ਮੀ ਫॉर ਅ ਫਿਊ ਸੈਕਿੰਡਸ।
ਸੋ ਉਸ ਤੋਂ ਬਾਅਦ ਓਕਵੀਲ ਜਿਹੜੀ ਆ ਉਹ ਅਗਲੇ ਨੰਬਰ ਤੇ ਆ ਜਾਂਦੀ ਆ। ਓਕਵੀਲ ਦੇ ਵਿੱਚ ਜਿਹੜਾ ਕਿਰਾਇਆ ਚੱਲ ਰਿਹਾ ਉਹ ਇਸ ਵਕਤ 1 ਬੈਡਰੂਮ ਦਾ ਕਿਰਾਇਆ ਜਿਹੜਾ ਉਹ ਚੱਲ ਰਿਹਾ $2500 ਤੇ $32 16.6% ਵਧਿਆ। ਤੇ ਹੁਣ ਤੁਸੀਂ ਇਹ ਦੇਖੋ ਕਿ ਸੇਮ ਟਾਈਮ ਦੇ ਉੱਤੇ ਜੇ ਅਸੀਂ ਗੱਲ ਕਰੀਏ ਕਿ ਯਾਰ ਬਾਕੀ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਰੇਟ ਕਿੱਦਾਂ ਉੱਪਰ ਗਏ ਆ, ਉਹ ਮੈਂ ਤੁਹਾਨੂੰ ਦੱਸਦੇ ਹਾਂ ਕਿ 2 ਬੈਡਰੂਮ ਦਾ ਵੈਂਕੂਵਰ ਦੇ ਵਿੱਚ ਕਿਰਾਇਆ ਤਕਰੀਬਨ 3850 ਦੇ ਨੇੜੇ ਗਿਆ ਹੋਇਆ। ਸੋ 3850 ਦੇ ਨੇੜੇ ਚਲਾ ਗਿਆ। ਤੇ ਇਹ ਸ਼ਾਇਦ ਤੁਹਾਨੂੰ ਚੰਗਾ ਲੱਗਦਾ ਹੋਵੇ, ਪਰ ਮੇਰੇ ਹਿਸਾਬ ਨਾਲ ਦਿਸ ਇਜ਼ ਵੇ ਟੂ ਮਚ। ਸ਼ਾਇਦ ਗੁਰਲੀਨ ਜੀ ਨੂੰ ਅਫੋਰਡ ਕਰ ਸਕਦੇ ਆ, ਕਿਉਂਕਿ ਇਮੀਗ੍ਰੇਸ਼ਨ ਵਾਲੇ ਕਹਿੰਦੇ ਕਿ ਪੈਸੇ ਜ਼ਿਆਦਾ ਬਣਾਉਂਦੇ ਆ, ਮਾਤੜ ਸਾਥੀ ਤਾਂ ਇੱਦਾਂ ਤੁਰੇ ਫਿਰਦੇ ਆ ਧੱਕਾ ਧੁੱਕਾ ਲਾ ਕੇ। ਉਹਨਾਂ ਨੂੰ ਪੁੱਛਣਾ ਪੈਣਾ ਕਿ ਉਹ ਕੀ ਕਰਦੇ ਆ। ਸੋ ਇਹ ਪ੍ਰੋਗਰਾਮ ਜਿਹੜਾ ਅਸੀਂ ਪੇਸ਼ ਕਰ ਰਹੇ ਹਾਂ ਸਾਡੇ ਸਪੋਂਸਰਾਂ ਦੀ ਮਦਦ ਨਾਲ। ਗੁਰਲੀਨ ਔਜਲਾ ਜੀ 4ਵੇ ਇਮੀਗ੍ਰੇਸ਼ਨ ਤੋਂ 647 465 8894। ਸਰਬਜੀਤ ਲੁੱਦਰ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ 416 879 3039। ਅੰਮ੍ਰਿਤਪਾਲ ਸੂਰਾ 778 999 1531। ਆਪਣੇ ਵਾਰੀ ਸਾਹਿਬ ਅਕਬਰ ਵਾਰੀ ਸਾਹਿਬ 416 371 9849। ਇਹਨਾਂ ਦੀ ਮੈਂ ਤੁਹਾਨੂੰ ਬੇਨਤੀ ਅੱਜ ਕਹਿਣੀ ਭੁੱਲ ਗਿਆ। ਇਹਨਾਂ ਨੇ ਮੈਨੂੰ ਨਹੀਂ ਤਾਂ ਇਹਨਾਂ ਨੇ ਮੇਰੇ 'ਤੇ ਜੁੱਤੀ ਲਾ ਲੈਣੀ ਹੈ। ਉਹ ਕਹਿੰਦੇ ਸੀ ਜ਼ਰੂਰ ਕਿਹਾ ਕਰੋ ਕਿ ਭਾਈ ਅੱਜ ਕੱਲ੍ਹ ਜਿਹੜਾ ਮਾਹੌਲ ਆ ਪਾਰਟੀਆਂ ਵਾਲਾ, ਦਾਰੂ ਪੀ ਕੇ ਨਸ਼ਾ ਕਰਕੇ ਗੱਡੀ 'ਚ ਨਾ ਬੈਠਿਓ, ਗੱਡੀ ਤੋਂ ਘੱਟੋ ਘੱਟ 6 ਫੁੱਟ ਕੀ ਦੂਰੀ ਬਣਾਏ ਰੱਖੇ ਤਾਂ ਕਿ ਤੁਸੀਂ ਵੀ ਸੇਫ ਰਹੋ ਅਤੇ ਦੁਨੀਆ ਵੀ ਸੇਫ ਰਹੇ। ਅਤੇ ਲਿਆਓ ਜੀ ਹੁਣ ਅਸੀਂ ਆਪਣੇ ਨਾਲ ਸਾਡੇ ਜਿਹੜੇ ਪਾਰਟਨਰ ਜੁੜ ਚੁੱਕੇ ਆ ਉਹਨਾਂ ਨੂੰ ਸਟੇਜ 'ਤੇ ਲੈ ਕੇ ਆਈਏ, ਉਹਨਾਂ ਨਾਲ ਗੱਲਬਾਤ ਕਰੀਏ ਅਤੇ ਸੁਣੀਏ ਕਿ ਉਹ ਕੀ ਕਹਿਣਾ ਚਾਹੁੰਦੇ ਆ। ਬਾਕੀ ਅਸੀਂ ਆਹ ਜਿਹੜਾ ਰੀਅਲ ਸਟੇਟ ਦਾ ਰੋਲਾ ਜਿਹਾ ਹੈਗਾ ਤੁਹਾਡੇ ਨਾਲ ਡਿਸਕਸ ਕਰਦੇ ਰਹਾਂਗੇ ਪ੍ਰੋਗਰਾਮ ਵਿੱਚ। ਗੁਰਲੀਨ ਜੀ ਵੈਲਕਮ ਟੂ ਦਾ ਸ਼ੋਅ ਜੀ। Thank you so much, Mr. Paul Shima ji. Thank you so much. ਗੁਰਲੀਨ ਜੀ ਤੁਹਾਡੀ ਸ਼ਿਕਾਇਤ ਹੁੰਦੀ ਕਿ ਤੁਹਾਡੀ ਫੋਟੋ ਛੋਟੀ ਰਹਿੰਦੀ ਹੈ, ਦੇਖ ਲਓ ਤੁਹਾਨੂੰ ਪੂਰਾ ਹਾਫ ਸਕਰੀਨ ਤੇ ਕਰ ਦਿੱਤਾ। ਨਹੀਂ ਮੇਰੀ ਵੈਸੇ ਵੀ ਇਹ ਕਦੇ ਸ਼ਿਕਾਇਤ ਹੋਏਗੀ ਨਹੀਂ। I don't know, maybe ਤੁਸੀਂ ਹੁਣ ਇਸ ਚੀਜ਼ ਨੂੰ ਮੇਕਅਪ ਕਰ ਰਹੇ ਹੋ, ਮੈਂ ਤਾਂ ਕਦੇ ਨਹੀਂ ਇਹ ਸ਼ਿਕਾਇਤ ਕੀਤੀ। ਤੁਹਾਨੂੰ ਇੱਕ ਵਾਰੀ ਕਿਹਾ ਸੀਗਾ ਕਿ ਚੀਮਾ ਜੀ ਤੁਸੀਂ ਨਾ ਇੱਕ ਵੱਡੀ ਸਕਰੀਨ ਤੇ ਮੈਂ ਤੁਹਾਨੂੰ ਇੱਕ ਵਾਰੀ ਲਾਇਆ, ਤੁਹਾਨੂੰ ਯਾਦ ਹੋਣਾ, ਤੁਸੀਂ ਕਿਹਾ ਕੀ ਕਰ ਦਿੱਤਾ, ਮੈਨੂੰ ਤਾਂ ਜਗ੍ਹਾ ਚਾਹੀਦੀ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਅੱਧੀ ਸਕਰੀਨ ਦੇ ਦਾਂਗੇ। well that's ਨਹੀਂ that's not the case actually। ਮੇਰੀ ਕੋਈ ਇਦਾਂ ਦੀ ਪ੍ਰੈਫਰੈਂਸ ਨਹੀਂ ਹੁੰਦੀ। ਮੇਰੀ ਓਨਲੀ ਪ੍ਰੈਫਰੈਂਸ ਇਹ ਹੁੰਦੀ ਹੈ ਕਿ ਜਦੋਂ you know when we have a broadcast ਤੇ ਆਡੀਅנס ਵਾਸਤੇ ਸਿਰਫ ਇੱਕ ਲਾਈਵਲੀ এনवायरमेंट ਆਪਾਂ ਕ੍ਰੀਏਟ ਕਰ ਸਕੀਏ। ਬਿਲਕੁਲ ਜੀ। ਸੋ we liked your suggestion and we changed everything. Thank you so much for acknowledging it. That's all I can say. Absolutely ji, you mean to improve the program quality, so why wouldn't we take it? ਸੋ ਗੁਰਲੀਨ ਜੀ ਪਿੱਛੇ ਬੜਾ ਭੜਥੂ ਪਿਆ ਰਿਹਾ। ਮਿਲਰ ਸਾਹਿਬ ਨੇ ਤਾਂ ਕਹਿੰਦੇ ਹਨੇਰੀ ਲਿਆ ਦਿੱਤੀ, ਸਟੇਟਮੈਂਟ ਤੇ ਸਟੇਟਮੈਂਟ ਦੇਤੀ, ਧਮਕੀ ਵੀ ਦੇਤੀ ਪ੍ਰੋਵਿੰਸਿਸ ਨੂੰ ਕਿ ਅਸੀਂ ਚੱਕ ਦਾਂਗੇ ਫੱਟੇ ਜੇ ਤੁਸੀਂ ਬੰਦੇ ਨਾ ਬਣੇ। ਤੇ ਇਹ ਬੜੀ ਮਤਲਬ ਪਤਾ ਨਹੀਂ ਹੁਣ ਕਈਆਂ ਲਈ ਐਕਸਾਈਟਿੰਗ ਨਿਊਜ਼ ਹੈ, ਕਈਆਂ ਲਈ ਡਿਪਰੈਸਿੰਗ ਨਿਊਜ਼ ਆ। ਕਈ ਸੋਚ ਰਹੇ ਕਿ ਯਾਰ ਹੁਣ ਪੈਸੇ ਜਿਹੜੇ ਆ ਲਿਮਟ ਵਧਾ ਦਿੱਤੀ, ਉਹਦਾ ਕੀ ਕਰਾਂਗੇ। ਅਤੇ ਕਈ ਕਮੈਂਟ ਕਰ ਰਿਹਾ ਸੋਸ਼ਲ ਮੀਡੀਆ 'ਤੇ ਕੋਈ ਗੱਲ ਨਹੀਂ, ਇੰਡੀਅਨ ਬੈਂਕਾਂ ਤੋਂ ਜਿਹੜੀ ਮਰਜ਼ੀ ਸਟੇਟਮੈਂਟ ਲੈ ਲਓ ਇਨਕਮ ਦੀ, ਉਹ ਕਿਹੜੀ ਵੱਡੀ ਗੱਲ ਹੈ। ਉਹ ਕਹਿੰਦੇ ਭਲੇ ਲੋਕਾਂ ਉੱਥੇ ਨਹੀਂ ਚਾਹੀਦੀ, ਉਹ ਕੈਨੇਡੀਅਨ ਬੈਂਕ 'ਚ ਦਿਖਣੇ ਚਾਹੀਦੇ ਪੈਸੇ। ਸੋ ਉਹਦੇ ਬਾਰੇ ਸਾਨੂੰ ਦੱਸੋ। ਇੱਕ ਤਾਂ ਇਹ ਪੋਲਿਸੀ ਜਿਹੜੇ ਸੀਗੀ ਉਹ ਵਰਕ ਓਵਰ ਦੇ ਉੱਤੇ, ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ, ਉਹ ਆਪਾਂ ਮੇਰੇ ਖਿਆਲ 2-4 ਹਫ਼ਤੇ ਪਹਿਲਾਂ ਵੀ ਜ਼ਿਕਰ ਕੀਤਾ ਸੀ ਉਹਦੇ ਬਾਰੇ ਕਿ ਤੁਸੀਂ ਐਕਚੁਅਲੀ ਮੁੱਦਾ ਉਠਾਇਆ ਸੀ ਕਿ ਹਾਲੇ ਕੋਈ ਅਨਾਊਂਸਮੈਂਟ ਨਹੀਂ ਆਈ ਉਹਦੇ ਬਾਰੇ ਕਿ ਇਹਨਾਂ ਨੇ 40 ਆਵਰਸ ਤੋਂ 20 ਕਰਨੇ ਆ, ਕਿਉਂਕਿ ਜਦ ਤੱਕ ਨਹੀਂ ਆਉਂਦੀ ਕੋਈ ਅਨਾਊਂਸਮੈਂਟ ਤੇ ਉਹ ਡੀਫਾਲਟ ਤੇ 20 ਆਵਰ ਤੇ ਚਲਾ ਜਾਊਗਾ। ਉਹਦੇ ਬਾਰੇ ਹੁਣ ਥੋੜਾ ਚੇਂਜਸ ਹੋਇਆ, ਸਾਡੇ ਨਾਲ ਜ਼ਰਾ ਦੱਸੋ ਸਾਡੇ ਦਰਸ਼ਕਾਂ ਨੂੰ ਕੀ ਚੇਂਜਸ ਆਏ। ਜੀ ਸੋ Mr. Paul Chima ji, so this announcement came in yesterday only around 1:30 p.m. ਤਾਂ ਜਿਹੜੇ ਮੇਨ ਕੀ ਪੁਆਇੰਟਸ ਨੇ ਜੇ ਇਸ ਅਨਾਉਂਸਮੈਂਟ ਦੇ ਉਹ ਇਹ ਹੈਗੇ ਨੇ। ਜੇ ਮੈਂ ਸਿਰਫ ਤੁਹਾਨੂੰ ਬਰੀਫ ਕਰਨਾ ਹੋਵੇ ਤਾਂ ਇਹ it says IRCC raises GIC requirements to 20,635। I mean $20,635 ਹੁਣ ਅਕਾਊਂਟ ਦੇ ਵਿੱਚ GIC ਅਕਾਊਂਟ ਦੇ ਵਿੱਚ ਚਾਹੀਦੇ ਹੋਣਗੇ ਇੰਟਰਨੈਸ਼ਨਲ ਸਟੂਡੈਂਟ ਨੂੰ ਸਟੱਡੀ ਪਰਮਿਟ ਅਪਲਾਈ ਕਰਨ ਦੀ ਇੱਕ ਕ੍ਰਾਈਟੇਰੀਆ ਸੈੱਟ ਕਰ ਦਿੱਤਾ ਗਿਆ ਆ। ਉਹਦਾ ਰੀਜ਼ਨ ਇਹ ਦਿੱਤਾ ਗਿਆ ਹੈ ਕਿ ਜਿਹੜੀ ਕਾਸਟ ਆਫ ਲਿਵਿੰਗ ਆ ਉਹ ਕੈਨੇਡਾ ਦੀ ਬਹੁਤ ਹੱਦ ਤੱਕ
what due to the inflation, it has gone high ਜੀ tremendously. ਜਿਹਦਾ ਕਰਕੇ ਜਿੱਥੇ ਪਹਿਲਾਂ ਇੰਟਰਨੈਸ਼ਨਲ ਸਟੂਡੈਂਟ GIC ਅਕਾਊਂਟ ਦੇ ਵਿੱਚ $10,000 ਦੀ ਜਿਹੜੀ ਰਿਕੁਆਇਰਮੈਂਟ ਆ ਉਹਨੂੰ ਡਬਲ ਕਰਕੇ $20,635 ਕਰ ਦਿੱਤਾ ਗਿਆ ਹੈ। ਜੀ ਸੋ ਇਹ ਇੱਕ ਬਹੁਤ ਵੱਡਾ ਚੇਂਜ ਹੈ। ਦੇਖੋ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਤਾਂ ਪਹਿਲਾਂ ਹੀ ਜਿਹੜਾ ਬਰਡਨ ਸੀਗਾ ਕਾਸਟ ਆਫ ਲਿਵਿੰਗ, ਤਾਂ ਖੈਰ ਇੱਕ ਵਨ ਪਾਰਟ ਆਫ ਦ ਸਟੋਰੀ ਜਿਹੜਾ ਇੰਡੀਆ ਤੋਂ ਵੀ ਆਪਣੇ ਫੰਡ ਸ਼ੋ ਕਰਨੇ ਸੀ। ਕਈ ਜੀ ਸਟੂਡੈਂਟਸ ਵਾਸਤੇ ਤਾਂ ਸ਼ਾਇਦ ਇਹ ਚੈਲੰਜ ਪਹਿਲਾਂ ਹੀ ਓਵਰਰੂਲ ਕਰਨਾ ਬਹੁਤ ਟਫ ਸੀਗਾ। ਨਾਓ ਕਿਉਂਕਿ ਫੰਡਸ ਦੀ ਰਿਕੁਆਇਰਮੈਂਟ ਡਬਲ ਹੋ ਚੁੱਕੀ ਆ, probably I think it is a good news and the bad news at the same time too, ਕਿ good ਇਸ ਕਰਕੇ ਕਿ ਹੁਣ ਜਿਹੜਾ ਸਟੂਡੈਂਟਸ ਦੀ ਸਫਰਿੰਗ ਵੀਡੀਓਜ਼ ਦੇ via YouTube ਵੀਡੀਓਜ਼ ਜਾਂ ਫੇਸਬੁੱਕ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਜੋ ਆਪਾਂ ਦੇਖ ਰਹੇ ਹਾਂ ਜੀ ਕਿ ਸਟੂਡੈਂਟਸ they were just living below the poverty line, ਜੀ ਜਸਟ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਗਵਰਨਮੈਂਟ ਨੇ ਪਾਲਿਸੀ ਲਿਆਂਦੀ ਹੈ। ਬਟ ਐਟ ਦ ਸੇਮ ਟਾਈਮ ਜਿਹੜੇ ਇੰਡੀਆ ਤੋਂ ਫੰਡਸ ਦੀ ਰਿਕੁਆਇਰਮੈਂਟ ਇੰਨੀ ਸਟਰੋਂਗ ਹੋਣ ਕਰਕੇ ਚਾਂਸਸ ਇਹ ਵੀ ਹੈਗੇ ਨੇ ਕਿ ਜੋ ਸਟੂਡੈਂਟਸ ਦਾ ਰੁਝਾਨ ਹੈ ਉਹ ਮੇਬੀ ਉਹ ਕੈਨੇਡਾ ਦੀ ਤਰਫ ਥੋੜਾ ਘੱਟ ਹੋ ਸਕਦਾ ਹੈ, ਵਿਚ ਇਜ਼ ਅਗੈਨ ਕਿਉਂਕਿ ਪ੍ਰੈਕਟੀਕਲੀ ਸਪੀਕਿੰਗ ਕਿਉਂਕਿ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਆ ਜਿੱਥੇ ਤੁਹਾਨੂੰ ਜੀ ਪਰਮਨੈਂਟ ਰੈਜ਼ੀਡੈਂਸੀ ਦਾ ਸਕੋਪ ਹੈਗਾ। ਸੋ ਇਹ ਹੋਣਾ ਜਾਂ ਨਾ ਹੋਣਾ nobody knows about it, but this ਜੀ is a big change. Second, IRCC extends policy for international students to work over 20 hours in ਅੱਛਾ Canada until April 2024. So, April 24 40 ਘੰਟੇ ਕੰਮ ਕਰ ਜਿਹੜਾ ਸਕਦੇ ਹੋਰ ਜੀ ਜਿਹੜੀ ਪਹਿਲਾਂ ਇਹ policy originally ਆਈ ਸੀ, it was announced, this temporary measure was announced last year in 2022. ਹੁਣ ਕਿਉਂਕਿ it was expiring in December this year ਜੀ 2023. Now it has been extended to next year April 2024, ਮਤਲਬ which 40 is again a ਘੰਟੇ good news April ਕਿਉਂਕਿ 2024 ਦੇ ਐਂਡ ਤੱਕ ਇਹ ਹੈ ਕਰ ਸਕਦੇ ਆ ਕੰਮ ਸੇਮ ਹੀ international students, they can work more than 20 hours per week. ਦੇ ਕੈਨ Yes, ਵਰਕ you're ਮੋਰ right. ਦੈਨ 20 ਆਵਰ ਓਕੇ ਜੀ ਸੋ ਇਹ ਘੱਟੋ ਘੱਟ ਉਹਨਾਂ ਨੂੰ ਐਡਜਸਟ ਕਰਨ ਦਾ ਟਾਈਮ ਦੇ ਦੇਗਾ। ਤੇ ਮੈਂ ਦੇਖ ਰਿਹਾ ਸੀਗਾ ਕਨਵਰਟ ਕਰਕੇ ਕਰੰਸੀ ਨੂੰ $20,635 ਕਿੰਨੇ ਬਣ ਜਾਂਦੇ ਆ ਇੰਡੀਅਨ ਰੁਪੀਸ। 1 ਕਰੋੜ At least 12 to 13 200 lakh. 1 ਕਰੋੜ 2,66,478 $76 ਬਣ ਜਾਂਦੇ। ਦੀ $20,000 ਦਾ ਮਿਸਟਰ ਪਾਲਚੀਮਾ ਜੀ ਅਗਰ ਤੁਸੀਂ 60 ਦੇ ਨਾਲ ਵੀ ਲਗਾਉਂਦੇ ਹੋ ਤੇ ਇਟ ਇਜ਼ ਨਾਟ 1 ਕਰੋੜ, ਇਟ ਸ਼ੁੱਡ ਬੀ 12 ਲੱਖ ਸਮਥਿੰਗ। ਅੱਛਾ 12 ਲੱਖ ਠੀਕ ਹੈ 12 ਲੱਖ ਹੋ ਗਿਆ ਸਹੀ ਗੱਲ ਹੈ। ਉਹ ਮੈਨੂੰ ਨੇ ਕੋਸਟ ਡਿਫਰੈਂਟ ਠੀਕ ਹੈ $12,66,476 ਨਹੀਂ ਦੇਖੋ $20,635 ਨੂੰ ਅਗਰ ਤੁਸੀਂ INR ਦੇ ਵਿੱਚ ਕਨਵਰਟ ਕਰਦੇ ਹੋ ਤਾਂ ਇਟਸ ਕਲੋਜ਼ਰ ਟੂ 12 ਜਾਂ 13 ਲੱਖ ਸਾਡੇ ਇੰਡੀਅਨ ਤੇ ਕਰੰਸੀ 12-13 ਦੇ ਵਿਚਕਾਰ 12-13 ਲੱਖ ਦੇ ਵਿਚਕਾਰ ਆ ਗਿਆ। ਐਗਜ਼ੈਕਟਲੀ You know what, when I do exactly. these things, my math teacher in heavens, he's never happy with me. ਉਹਨੂੰ ਪਤਾ ਕਿ ਹਮੇਸ਼ਾ ਮਿਕਸ ਅਪ ਕਰਦਾ ਹੀ ਕਰਦਾ। ਮੈਂ ਉਹ ਇੱਕ ਕੋਮਾ ਜੀ ਦੇਖਿਆ ਮੈਨੂੰ ਲੱਗਿਆ ਕਰੋੜ ਰੁਪਏ। ਸੋ 12 ਲੱਖ ਰੁਪਇਆ ਇੰਡੀਆ ਤੋਂ ਲੈ ਕੇ ਆਣਾ ਕਈ ਵਾਰ ਐਡਾ ਵੱਡਾ ਵੀ ਨਹੀਂਗਾ। ਲੋਕਾਂ ਕੋਲ ਮੈਂ ਦੇਖਿਆ ਉੱਥੇ ਪੈਸੇ ਹੈਗੇ ਆ 12-12 ਲੱਖ ਰੁਪਏ। ਨਹੀਂ, I totally get it, Mr. Paulchima ji. The concern is like ਜੇ ਹੁਣ ਇਹ ਤਾਂ ਸਿਰਫ ਕਾਸਟ ਆਫ ਲਿਵਿੰਗ ਦੀ ਗੱਲ ਹੋ ਰਹੀ ਹੈ ਨਾ, ਜਿੱਥੇ ਬੋਰਡਿੰਗ ਐਂਡ ਲੌਜਿੰਗ ਕਵਰ ਹੋ ਰਹੀ ਹੈ, ਹਾਂਜੀ ਬਟ ਜਿਹੜਾ ਟਿਊਸ਼ਨ ਫੀਸ ਤਾਂ ਉਹ ਸੈਪਰੇਟ ਹੈ। ਸੋ ਅੱਜ ਦੇ ਟਾਈਮ ਦੇ ਵਿੱਚ ਅਗਰ ਇੱਕ ਸਮੈਸਟਰ ਦੀ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਦੇਖੀ ਜਾਵੇ ਉਹ ਕਲੋਜ਼ਰ ਟੂ $10,000 ਆ। ਸੋ ਅਗਰ ਕੋਈ ਇੰਡੀਆ ਤੋਂ ਇਸ ਵੇਲੇ ਆਉਣਾ ਚਾਹੇਗਾ ਤੇ 1 ਸਾਲ ਦੀ ਸਟੱਡੀ ਵੀ ਅਗਰ ਲੈ ਕੇ ਆਉਣਾ ਚਾਹੇਗਾ ਇਨਕਲੂਡਿੰਗ 20,000 ਫॉर GIC, 20,000 ਫॉर ਦ ਫੀਸ, we are talking about 40 grand just for 1 year, and ਉਸਨੂੰ ਅਗਲੇ ਸਾਲ let's say ਅਗਰ ਕਿਸੇ ਨੇ 2 ਸਾਲ ਦਾ ਪ੍ਰੋਗਰਾਮ ਲਿੱਤਾ ਆ ਤੇ that ਉਹਨੂੰ ਟਾਈਮਸ ਤੁਸੀਂ ਲਗਾ ਲਓ ਕਿ ਉਹ ਐਜੂਕੇਸ਼ਨ ਜਿਹੜੀ ਆ ਉਹਦੀ ਕਾਸਟ ਇਸ ਵੇਲੇ 60 grand ਦੇ ਕਲੋਜ਼ਰ ਹੋਏਗੀ ਜੀ। ਕਿਉਂਕਿ ਮੈਂ I deal with Alberta a lot. Alberta ਦੇ ਵਿੱਚ ਅਸੀਂ ਜਿੰਨੇ ਵੀ ਹੁਣ ਕਾਲਜਸ ਮੋਸਟਲੀ ਜਿਹੜੇ ਅੱਛੇ ਪਬਲਿਕ ਕਾਲਜਸ ਨੇ ਉਹਨਾਂ ਦੀ ਤਾਂ ਫੀਸ ਤਕਰੀਬਨ 10 somewhere between a range between 95 to 10 ਹੈਗੀ ਹੈ। ਹਾਂਜੀ ਹਾਂਜੀ ਔਰ ਇਹ 1 ਸਾਲ ਦਾ ਖਰਚਾ ਹੋ ਗਿਆ। ontario ਦੇ ਵੀ ਕੋਈ ਕਾਲਜਸ ਦੀ ਗੱਲ ਕਰੀਏ ਤੇ ਕੋਈ ਵੀ ਕਿਸੇ ਦੀ ਵੀ ਫੀਸ ਜਿਹੜੀ ਆ ਉਹ 17-18,000 ਮਤਲਬ ਰੇਂਜ 16 to 18,000 ਦੀ ਤਾਂ ਹੈ। ਸੋ ਕਹਿਣ ਦਾ ਮਤਲਬ ਹੈਗਾ ਕਿ ਐਟਲੀਸਟ $36,000 ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਫੀਸ ਦੇ ਵਿੱਚ ਚਾਹੀਦਾ, ਪਲੱਸ
20,000 on top, which is again a big expense for anybody who is 60,000 coming from a mediocre family. $60,000 ਹੋ ਗਿਆ ਜੀ। ਉਹ ਵੀ Exactly, just ਮਤਲਬ for 2 years. ਬੇਅਰ 2 years. ਮਿਨੀਮਮ ਨੈਸੈਸਿਟੀ ਦੇ ਨਾਲ ਆ। Exactly, ਇਹਦੇ 'ਚ exactly. ਕਾਰਾਂ ਦੀ ਇੰਸ਼ੋਰੈਂਸ, ਕਾਰਾਂ ਦੀ ਗੈਸ ਇਨਕਲੂਡ ਨਹੀਂ ਹੈਗੀ। ਜਸਟ Definitely, ਉਹ ਸੇਇੰਗ ਤਾਂ ਚਲੋ ਲਗਜ਼ਰੀ ਦੀ ਗੱਲ ਕਰ ਰਹੇ ਹਾਂ ਅਸੀਂ, ਤਾਂ ਬੇਸਿਕ ਮਤਲਬ ਨੈਸੈਸਿਟੀਜ਼, ਬੇਸਿਕ ਬੇਸਿਕ ਅਮਾਊਂਟ ਹੈਗਾ। ਐਕਸਪੈਂਸਸ ਜੇ ਦੀ। ਤੁਸੀਂ ਉੱਧਰ ਵੀ ਜਾਣਾ ਹੈ ਤਾਂ ਤੁਹਾਨੂੰ ਫਿਰ ਐਡੀਸ਼ਨਲ ਫੰਡ ਲੈ ਕੇ ਆਉਣੇ ਪੈਣੇ ਹੈ ਤਾਂ ਕਿ ਤੁਸੀਂ ਰਿਸਪੈਕਟਫੁਲੀ ਰਹਿ ਸਕੋ ਕਿਸੇ ਜਗ੍ਹਾ ਉੱਤੇ। ਠੀਕ ਹੈ ਜੀ, ਜੀ ਵਧੀਆ ਗੱਲ ਜੀ ਹੈ। ਜੀ ਕੋਈ ਆਨਲਾਈਨ ਕੋਰਸਿਸ ਬਾਰੇ ਵੀ ਕੋਈ ਉਹਨਾਂ ਨੇ ਜੀ ਇਹਦੀਆਂ ਕਿਹਾ ਦੋ ਸੀਗਾ ਕਿ ਦੋ ਦੋ ਹੋਰ ਕੀ ਪੁਆਇੰਟਸ ਮੈਂ ਐਕਸਪਲੇਨ ਕਰਨਾ ਚਾਹਾਂਗੀ। ਜੀ 20 ਐਜ਼ ਆਫ ਓਕੇ, ਸੋ ਇੱਕ ਹੋਰ ਟੈਂਪਰੇਰੀ ਮੈਜਰ ਅਨਾਉਂਸ ਕੀਤਾ ਗਿਆ ਸੀ ਜਿਹੜਾ ਕਿ ਇਸੇ ਈਅਰ 2023 ਦੇ ਵਿੱਚ ਹੀ ਅਨਾਉਂਸਮੈਂਟ ਆਈ ਸੀ, that was regarding the extension. So ਜੀ ਪੁਰਾਣੇ ਵਰਕ ਪਰਮਿਟ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਸੀ, um, they got an extension for 18 months. ਹੁਣ ਜੀ usually ਕੀ ਸੀਗਾ ਕਿ everybody was expecting another extension ਕਿ ਹੋਰ ਇੱਕ 18 months ਦੀ extension ਆ ਜਾਏਗੀ, because ਪੁਰਾਣਾ ਜਿਹੜਾ CRS ਸਕੋਰ ਅਗਰ ਤੁਸੀਂ ਜੀ ਇਸ ਸਾਲ ਦਾ ਐਨਾਲਿਸਿਸ ਦੇਖੋ, ਅਗਰ ਇਸ ਸਾਲ ਦੇ ਸਟੈਟਸ ਦੇਖੋ, ਤੇ ਇਟ ਇਜ਼ ਵੈਰੀ ਕਲੀਅਰ ਕਿ ਇਟ ਇਜ਼ ਵੈਰੀ ਹਾਈ ਐਟ ਦ ਮੋਮੈਂਟ। ਜੋ ਅੱਜ ਦੇ ਐਨਾਲਿਸਿਸ ਕਹਿ ਰਹੇ ਨੇ ਕਿ all program draw ਜਿਹੜਾ ਹੈ ਸਮਵੇਅਰ ਬਿਟਵੀਨ 500 to 560 ਦੇ ਵਿੱਚ ਅਗਰ ਕਿਸੇ ਦਾ ਸਕੋਰ ਬਣ ਰਿਹਾ ਆ, only that candidate is eligible to apply under express entry all program draw। ਪਰ ਜਿਹੜੇ usual draws ਹੈਗੇ ਨੇ, ਜਿਵੇਂ specific category specific, let's talk about, if we talk about STEM category, we talk about healthcare ਜਾਂ French language proficiency ਜਾਂ transport truck driver, ਉਹਨਾਂ ਦਾ ਜਿਹੜਾ ਸਕੋਰ ਹੈ ਉਹ comparatively less ਹੈਗਾ। but what I'm trying to explain is कि अगर जो express entry ਦਾ current score general draw ਦਾ ਚੱਲ ਰਿਹਾ ਹੈ, ਉਹ ਤਾਂ ਜੀ near to impossible ਹੈ ਇੱਕ international student ਵਾਸਤੇ ਉਹ score meet ਕਰਨਾ। So ਹੁਣ ਕਿਉਂਕਿ everybody was anticipating कि okay, maybe another extension will be given by the government, ਕਿਉਂਕਿ ਉਹਨਾਂ ਨੇ ਪਿੱਛੇ ਇੱਕ extension already ਦਿੱਤੀ ਸੀ, as I mentioned last year। So ਹਾਂਜੀ ਹੁਣ ਉਹ extension, because they are not provided with another extension, ਜੀ ਜਿਹੜਾ it is very ਕੀ ਕਹਿੰਦੇ ਨੇ ਕਿ ਸਟੂਡੈਂਟਸ ਵਾਸਤੇ they are feeling it's actually a bad news for them। ਮੇਰੀ ਕਾਫੀ ਆਪਣੇ ਹੀ ਕਲਾਇੰਟਸ ਨਾਲ ਗੱਲ ਹੋ ਰਹੀ ਸੀ। I have one client who is based in PEI, Prince Edward Island। So ਜੀ when he moved there, so I'm helping him with the provincial nomination, like we were discussing about his uh, key points in the file। So ਅੱਛਾ he ਜੀ was telling me ਕਿ ਮੈਮ ਦੇਖੋ, ਪਹਿਲਾਂ ਜਿਨ੍ਹਾਂ ਤੋਂ ਕਈਆਂ ਦੇ ਵਰਕ ਪਰਮਿਟ ਫੈਬ ਦੇ ਵਿੱਚ ਐਕਸਪਾਇਰ ਹੋ ਰਹੇ ਸੀ, ਤੇ ਹੀ ਵਾਸ ਟੈਲਿੰਗ ਮੀ ਕਿ ਹਰ ਇੱਕ ਨੂੰ ਇਹ ਬਹੁਤ ਹੌਸਲਾ ਸੀ ਕਿ obvious ਆ ਕਿ ਨਹੀਂ ਜੀ ਐਕਸਟੈਂਸ਼ਨ ਤਾਂ 18 months ਦੀ ਆਈ ਜਾਣੀ ਆ। but unfortunately, because we have not seen any policy as such for the extension, so this is actually a bad news। ਜਿਨ੍ਹਾਂ ਦੇ December 31st 2023 ਤੱਕ ਐਕਸਪਾਇਰ ਹੋ ਰਹੇ ਨੇ, yes, ਉਹਨਾਂ ਵਾਸਤੇ ਤਾਂ ਫਿਰ ਵੀ ਜਿਵੇਂ ਹੁਣ ਫॉर ਇੰਸਟੈਂਸ ਤੁਹਾਡਾ December 31st 2023 ਨੂੰ ਐਕਸਪਾਇਰ ਹੋ ਰਿਹਾ ਵਰਕ ਪਰਮਿਟ, ਆਫ ਕੋਰਸ ਜੀ ਦੇ ਕੈਨ ਅਪਲਾਈ ਫॉर ਦੀ ਐਕਸਟੈਂਸ਼ਨ। ਬਟ December 31st ਤੋਂ ਬਾਅਦ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਜਿਹੜਾ ਕਿ ਮੇਜਰ ਚੰਕ ਜਿਹੜੀ ਆ, ਮੇਜਰ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰੀ ਆ, ਉਹ ਨੈਕਸਟ ਈਅਰ ਫਾਲ ਕਰ ਰਹੀ ਹੈ ਨਾ ਕਿ ਇਸ ਸਾਲ ਦੀ ਐਂਡ ਤੇ, ਉਹਨਾਂ ਵਾਸਤੇ ਬੈਡ ਨਿਊਜ਼ ਆ। ਇਟ ਇਜ਼ ਐਕਚੁਅਲੀ ਅ ਬੈਡ ਨਿਊਜ਼ ਫॉर them। ਉਹ ਬਟ ਅੱਛਾ ਐਨੀਬਡੀ ਜਿਨ੍ਹਾਂ ਦਾ ਪੂਰਾ ਦਸੰਬਰ 31 ਤੱਕ ਦਾ ਵਰਕ ਪਰਮਿਟ ਹੈ, yes, they still have a room to apply for the extension। So ਅੱਛਾ that is ਜਿਹੜੇ all। ਜਨਵਰੀ 'ਚ ਫਾਲ ਕਰਦੇ ਆ ਉਹ ਅਪਲਾਈ ਨਹੀਂ ਕਰ ਸਕਦੇ ਐਕਸਟੈਂਸ਼ਨ ਵਾਸਤੇ। ਨਹੀਂ ਜੀ ਨਹੀਂ। ਵਾਹ ਇਹ ਜਿਹੜੀ ਟਰਮ ਹੈ ਉਹ it is no more extensions for PGWP holders after December 31st 2023। ਚਾਹੇ ਤੁਹਾਡਾ January 1st ਨੂੰ ਹੀ ਕਿਉਂ ਨਹੀਂ ਖਤਮ ਹੋ ਰਿਹਾ, still you do not fall under this ਤੇ ਉਹ category। ਜਿਹੜਾ ਜਨਵਰੀ 1 ਨੂੰ ਖਤਮ ਹੋ ਰਿਹਾ ਉਹ ਦਸੰਬਰ, ਅੱਛਾ ਇਹ ਨਹੀਂ ਕਿ 2 ਦਿਨ ਪਹਿਲਾਂ ਅਪਲਾਈ ਕਰ ਦੇਣ ਐਕਸਟੈਂਸ਼ਨ ਵਾਸਤੇ, ਉਹ ਵੀ ਨਹੀਂ ਕਰ ਸਕਦੇ। ਨਹੀਂ, ਪਰ ਤੁਹਾਡੀ ਜਦੋਂ ਤੁਹਾਡਾ ਐਂਡ ਡੇਟ ਹੀ ਜਿਹੜੀ ਐਕਸਪਾਇਰੀ ਡੇਟ ਆ ਉਹੀ ਮੈਂਸ਼ਨ January 1st 2024 ਹੈ, ਤੇ ਉਹ ਫਿਰ ਆਪਾਂ ਕਿਵੇਂ ਉਹ ਤਾਂ ਉਸ ਪਾਲਿਸੀ ਦੇ ਅੰਡਰ ਫਾਲੋ ਹੀ ਨਹੀਂ ਨਾ ਕਰੂਗਾ। ਇਟਸ ਬੇਸਡ ਔਨ ਦੀ ਐਕਸਪਾਇਰੀ ਡੇਟ। ਬੇਸਿਕਲੀ ਤੁਹਾਡੇ ਕੋਲ ਕੋਈ ਬਾਲ ਪਾਰਕ ਪਰਸੈਂਟੇਜ ਹੈਗੀ ਹੈ ਕਿ ਕਿੰਨੀ ਪਰਸੈਂਟੇਜ ਜਿਹੜੀ ਆ ਉਹ ਜਨਵਰੀ 'ਚ ਫਾਲ ਕਰਦੇ ਆ ਜਾਂ ਕਿੰਨੇ ਪਹਿਲਾਂ ਹੁੰਦੇ ਆ? nobody would have that stats, because ਉਹ ਓਕੇ ਤਾਂ ਮੇਰੇ ਖਿਆਲ ਇਮੀਗ੍ਰੇਸ਼ਨ IRCC ਤੋਂ ਬੈਟਰ ਕਿਸੇ ਹੋਰ ਕੋਲ ਦੈਟਸ stats ਹੋ ਨਹੀਂ ਓਕੇ, ਸਕਦੇ, ਮੇਰੇ because ਦਿਮਾਗ 'ਚ ਵੈਸੇ ਹੀ immigration ਆ ਗਿਆ। ਸੋ IRCC would have the stats, nobody else would।
But ਜੀ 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 yes, the announcement says ki until December 31st, 2023, ਜਿਹਦਾ ਵੀ ਜੀ ਕੋਈ work permit PGWP expire ਕਰ ਰਿਹਾ ਆ, they're eligible to apply for extension, but not for any of the PGWPs ਜਿਨ੍ਹਾਂ ਦੇ extension ਜਿਹੜੀ ਆ, ਜਿਨ੍ਹਾਂ ਦਾ work permit ਜਿਹੜਾ ਆ, ਉਹ next year expire ਕਰ ਰਿਹਾ. So ਸਹੀ ਗੱਲ ਆ that is the that is as per the announcement of Mr. Mark Miller. Uh, ਹੂੰ okay, so ਇੱਕ ਹੋਰ ਇਹਦੇ ਵਿੱਚ point ਆਇਆ, ਇੱਕ ਹੋਰ point ਇਸ announcement ਦੇ accordingly announce ਕੀਤਾ ਗਿਆ ਆ. So that is ਕਿ ਪਹਿਲਾਂ international students post COVID there was no such provision ਜਿੱਥੇ ਕਿ 50% ਤੁਸੀਂ ਅਗਰ education online ਰਹਿ ਰਹੇ ਹੋ, 50% in person ਰਹਿ ਰਹੇ ਹੋ, ਤੇ usually ਤੁਹਾਨੂੰ PGWPs issue ਨਹੀਂ ਕੀਤੇ ਜਾਂਦੇ ਸੀ. But ਹਾਂਜੀ ਹੁਣ as per the new announcement, ਕਿਉਂਕਿ ਇਹ ਵੀ temporary public policy ਸੀ ਕਿ ਅਗਰ ਤੁਹਾਡੀ education 50% online ਆ, 50% in person ਆ, still you're eligible for a post graduation work permit of 3 years. 3 years ਇਸ ਕਰਕੇ ਮੈਂ ਕਹਿ ਰਹੀ ਹਾਂ because usually ਅਗਰ ਤੁਸੀਂ 50% online, 50% in person, 16 months diploma ਦੀ ਗੱਲ ਕਰ ਰਹੇ ਹੋ, then yes, you're eligible to apply for 3 years. ਓਕੇ So ਇਹ policy ਜਿਹੜੀ ਆ, it continues to be in place, and it is as per the policy. Agar ਤੁਹਾਡਾ if you have applied for your study permit post September 1, ਜੀ 2024, you fall under this category. ਪਰ ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਗਵਰਨਮੈਂਟ ਨੇ ਇੱਕਦਮ ਐਡਾ ਜ਼ਬਰਦਸਤ ਝਟਕਾ ਜਿਹੜਾ ਦਿੱਤਾ ਸਟੂਡੈਂਟਸ ਨੂੰ ਦੈਟ ਰੀਅਲੀ ਇਜ਼ ਅ ਹਿਊਜ ਸ਼ੌਕ ਇਹ ਕਹਿੰਦੇ ਆ ਕਿ ਡੈਕੇਡਸ ਤੋਂ $10,000 ਚੱਲਦਾ ਆ ਰਿਹਾ ਸਸਟੇਨੈਂਸ ਅਲਾਉਂਸ It for a good amount of time, I would say. ਫॉर ਅ ਗੁੱਡ ਮੇਰੇ ਖਿਆਲ ਅਮਾਉਂਟ ਨਾਲ, if I'm not wrong, ਕਿਉਂਕਿ ਮੈਨੂੰ, to be honest, I think it was announced somewhere in probably 2015 or 16. ਤੇ ਉਸ ਤੋਂ ਬਾਅਦ ਹੁਣ GIC ਦੀ ਜਿਹੜੀ amount ਆ ਉਹ double ਕਰ ਦਿੱਤੀ ਗਈ ਹੈ. It's not, we are ਜੀ not even talking about ਕਿ ਇੱਕ percentage add ਕੀਤੀ ਗਈ ਹੈ, 10%, 20%. We are saying ਕਿ ਉਹ 50% more. ਜੀ So ਉਹੀ 10,000 ਮੈਂ has ਗੱਲ been ਕਰਨ doubled ਲੱਗਾ to ਸੀਗਾ 20,000. ਕਿ ਕਿਉਂਕਿ ਮਾਰਕ ਮਿਲਰ ਸਾਹਿਬ ਨੇ ਹੁਣ ਕੀਤੀ ਆ ਜਿਹੜੇ ਕੰਜ਼ਰਵੇਟਿਵ ਦੇ ਲੀਡਰ ਹੈਗੇ ਆ ਉਹ ਬੜੀ ਦੇਰ ਤੋਂ ਇੱਕ ਕਿਸਮ ਦਾ ਏਜੰਡਾ ਹੀ ਹੈ ਕਿ ਉਹ ਇਹ ਜਿਹੜੀ ਸਟੂਡੈਂਟ ਇਮੀਗ੍ਰੇਸ਼ਨ ਸਟੱਡੀ ਪਰਮਿਟ ਜਿਹੜੇ ਹੈਗੇ ਆ ਦੇ ਆਰ ਬੈਕ ਡੋਰ ਟੂ ਪੀਅਰਸ਼ਿਪ ਉਹ ਉਸ 'ਤੇ ਬੜਾ ਫੋਕਸ ਕਰ ਰਹੇ ਆ ਅਤੇ ਇਹ ਮੈਨੂੰ ਲੱਗਦਾ ਕਿ ਇਹਨਾਂ ਨੇ ਵੀ ਉਸੇ ਪ੍ਰੈਸ਼ਰ ਅੰਡਰ ਕਿ ਉਹਨੂੰ ਉਹਦਾ ਜਿਹੜਾ ਰੋਲ ਆ ਆਪਾਂ ਉਹਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਨੇ ਇੱਕੋ ਇੱਕ ਅਨਾਊਂਸਮੈਂਟ ਕੀਤੀ ਇੱਕ ਮੈਂ ਗੈਸ ਹੀ ਕਰ ਰਿਹਾ ਆਮ ਨੋਟ ਏ ਪੋਲੀਟੀਕਲ ਐਨਾਲਿਸਟ ਪਰ ਇਹੀ ਮੈਂ ਗੱਲ ਜੋ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਜੇ ਪਿਛਲੇ 10 ਸਾਲ ਤੋਂ ਵੀ ਚੱਲ ਰਹੀ ਹੈ ਇਹ ਅਤੇ ਦੇਖੋ ਹੁਣ 10 ਸਾਲ ਜਿਉਂ-ਜਿਉਂ ਇਨਫਲੇਸ਼ਨ ਵੱਧਦੀ ਹੈ ਉੱਦਾਂ ਕਿਉਂ ਨਹੀਂ ਹਰ ਸਾਲ ਉਹਨੂੰ ਚੇਂਜ ਕਰਦੇ ਵੀ ਇਸ ਸਾਲ ਜਿਹੜੀ ਸੀ 10,000 ਸੀ ਅਗਲੇ ਸਾਲ ਤੁਹਾਨੂੰ 10,500 ਲੈ ਕੇ ਆਉਣੇ ਪੈਣੇ ਆ ਜਾਂ 11,000 ਲੈਣੇ ਪੈਣੇ ਉਹ ਇੰਨਾ ਸ਼ੌਕ ਹੀ ਨਹੀਂ ਸੀ ਲੱਗਣਾ ਜਿਹੜਾ ਹੁਣ ਇੱਕਦਮ ਆਪਣੀ ਨਲਾਇਕੀ ਕਰਕੇ ਇੱਕਦਮ ਡਬਲ ਕਰ ਦਿੱਤਾ ਇਹਨਾਂ ਨੇ ਨਹੀਂ, definitely it is ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ international students, if they are bringing, ਮੇਰੇ ਖਿਆਲ ਨਾਲ it's not just about ਕਿ ਜਿਹੜੇ financial ਕੱਲਾ ਅਗਰ ਤੁਸੀਂ ਗੱਲ ਕਰੋ, they're young labor, they are young immigrants ਜਿਨ੍ਹਾਂ ਦੇ ਕੱਲ੍ਹ ਨੂੰ future plans, ਉਹਨਾਂ ਨੇ ਇੱਥੇ ਹੀ ਰਹਿਣਾ, ਉਹਨਾਂ ਨੇ ਆਪਣੀ ਫੈਮਿਲੀ ਵੀ ਇੱਥੇ ਹੀ ਐਸਟੈਬਲਿਸ਼ ਕਰਨੀ ਆ. ਸੋ ਕੀਪਿੰਗ ਆਲ ਦੈਟ ਇਨ ਮਾਈਂਡ, ਇਹ ਇੱਕ ਬਹੁਤ ਮਤਲਬ ਆਈ ਵੁੱਡ ਸੇ ਇੱਕ ਉਹ ਫੈਕਟਰ ਹੈ ਕਿ ਜਿਹਨੂੰ eliminate ਨਹੀਂ ਉਹ ਕਰ ਸਕਦੇ. They cannot they cannot even say ਕਿ okay, the international students ਜਿਹੜੇ ਆ they have contributed a lot and they're still contributing a lot to Canadian economy, and given all of these benefits, I doubted ਕਿ ਇਹ policy ਨੂੰ ਕਿਤੇ ਨਾ ਕਿਤੇ twist ਕਰਨ ਦੀ try ਕਰਨਗੇ ਕਿ international students ਨੂੰ ban ਕੀਤਾ ਜਾਵੇ ਜਾਂ ਏਦਾਂ ਦਾ. That's not the case. They will, and they're still bringing good amount of international students every year. ਜੀ Yes, ਜੀ ਜਿਹੜੀ tuition fees ਦੇ ਨਾਲ ਇੱਕ ਜਿਹੜੀ living expenses ਦੀ requirement ਜੋ ਕਿ GIC ਦੇ via meet ਹੁੰਦੀ ਆ, ਉਹਨੂੰ ਵਧਾਉਣ ਦਾ purpose ਇਹਨਾਂ ਦਾ ਇਹੀ ਹੈ ਕਿ ਜਿਹੜੀ ਇੱਕ genuine ਇੰਡੀਆ ਤੋਂ ਜਿਹੜੀ ਇੱਕ genuine affordability class ਜਾਂ if I have to put it in simple words ਕਿ ਅਗਰ upper middle class ਦੀ ਗੱਲ ਕਰੀਏ ਤਾਂ I think ਉਹਨਾਂ ਦੀ affordability still ਰਹੇਗੀ given all of these changes, ਪਰ ਇੱਕ ਜੀ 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 mediocre and ਇੱਕ under poverty line ਤੋਂ ਕਿਸੇ ਵਾਸਤੇ ਆਪਣੇ ਕਿਡ ਨੂੰ ਇੱਥੇ ਭੇਜ ਕੇ ਪੜਾਉਣਾ
I think it will become a dream eventually because ਦੇਖੋ ਜੀ, ਜਿਨ੍ਹਾਂ ਕੋਲ ਤੇ ਪੈਸੇ ਹੈਗੇ ਆ, ਹੁਣ ਚੰਡੀਗੜ੍ਹ ਦੇ ਤੁਸੀਂ 1-2 ਸੈਕਟਰਾਂ ਚਲੇ ਜਾਓ, 4 ਸੈਕਟਰਾਂ ਚਲੇ ਜਾਓ, ਉੱਥੇ ਤਾਂ 2-2 ਕਨਾਲ ਦੀਆਂ ਕੋਠੀਆਂ ਤੇ 50-50 ਉੱਥੇ ਲੇਬਰ ਰੱਖੀ ਹੋਈ ਆ ਉਹਨਾਂ ਮਕਾਨਾਂ 'ਚ। ਘਰ ਰਹਿੰਦਾ ਕੋਈ ਨਹੀਂ ਗਾ, ਕੋਈ ਚੀਫ ਸੈਕਟਰੀ ਆ, ਕੋਈ ਸੈਕਟਰੀ ਆ, ਕੋਈ ਇਹ ਆ, ਕੋਈ ਉਹ ਆ, ਕੋਈ ਹਾਈ ਪੁਲਿਸ ਆਫਿਸਰ ਹੈ ਨਾ ਜੀ, ਕੋਈ ਬਹੁਤ ਵੱਡੇ ਜੀ ਇੰਡਸਟਰੀਅਲਿਸਟ ਹੈਗੇ ਆ। ਉਹਨਾਂ ਲਈ ਤਾਂ ਬਾਹਰ ਆਉਣਾ ਇੱਕ ਸ਼ੌਂਕ ਹੀ ਆ ਕਿ ਚੱਲ ਪੁੱਤਰਾ ਜਾ ਜੀ ਪੜ੍ਹਿਆ ਉੱਥੇ ਜਾ ਕੇ ਬਾਹਰ, ਤੇ ਤੇਰਾ ਇੱਕ ਠੱਪਾ ਲੱਗ ਜੂਗਾ ਕਿ ਫੋਰਨ ਟ੍ਰੇਨਡ ਹੈਗਾ। ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿ ਇੱਥੇ ਸੈੱਟ ਹੋ ਜਾਂ ਨਾ ਸੈੱਟ ਹੋ, ਦੇ ਕੈਨ ਅਫੋਰਡ ਦਿਸ ਕਾਈਂਡ ਆਫ ਮਨੀ। ਪਰ ਜਿਹੜੀ ਮੇਜਰ ਚੰਕ ਹੈਗੀ ਆ, ਉਹ ਪਰਿਵਾਰ ਧੱਕਾ ਤੁੱਕਾ ਲਾ ਕੇ, ਇੱਧਰੋਂ ਉੱਧਰੋਂ ਮੰਗ ਕੇ, ਮਕਾਨਾਂ ਨੂੰ ਗਿਰਵੀ ਰੱਖ ਕੇ, ਜ਼ਮੀਨਾਂ ਨੂੰ ਗਿਰਵੀ ਰੱਖ ਕੇ ਉਹ ਵਿਚਾਰੇ ਬੱਚਿਆਂ ਨੂੰ ਭੇਜਦੇ ਕਿ ਚੱਲ ਇਹਦਾ ਫਿਊਚਰ ਬਣ ਜੂਗਾ ਤੇ ਸਾਡੇ ਜਿਹੜੇ ਕਰਜ਼ੇ ਲਾਹ ਦੂਗਾ। ਮੈਂ ਤਾਂ ਕਈਆਂ ਨੂੰ ਜਾਣਦਾ, ਜਦੋਂ ਜਾਣਦੇ ਤਾਂ ਸਾਡੀ ਆਮ ਹੀ ਗੱਲ ਹੁੰਦੀ ਆ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਨੇ ਕਿ ਸੂਦ 'ਤੇ ਪੈਸੇ ਲੈ ਲੈ ਕੇ ਆਪਣੇ ਬੱਚੇ ਬਾਹਰ ਭੇਜੇ ਹੋਏ ਆ। ਬੱਚਿਆਂ ਨੇ ਉਹ ਪੈਸੇ ਉਤਾਰੇ ਵੀ ਆ, ਉਹਨਾਂ ਨੇ ਕਰਜ਼ਾ ਉਤਾਰਿਆ ਵੀ ਆ। ਕਈ ਰਿਸਪੋਂਸੀਬਲ ਬੱਚੇ ਵੀ ਇੱਥੇ ਹੈਗੇ ਆ ਜਿਨ੍ਹਾਂ ਨੇ ਇਹ ਕੰਮ ਕੀਤੇ ਆ। ਉਹਨਾਂ ਲਈ ਇਹ ਜਿਹੜੀ ਹੈ ਨਾ ਮੁਸ਼ਕਲ ਹੋ ਜਾਣੀ ਬਹੁਤ ਜ਼ਿਆਦਾ। ਤੇ ਚਲੋ ਦੇਖਦੇ ਹਾਂ, ਗਵਰਨਮੈਂਟ ਹੈਜ਼ ਟੂ ਡੂ ਵਾਟ ਦੇ ਹੈਵ ਟੂ ਡੂ, ਪਰ ਵਾਟ ਕੈਨ ਗੁਰਲੀਨ ਔਜਲਾ ਡੂ ਟੂ ਹੈਲਪ ਥੀਸ ਗਾਇਜ਼ ਇਜ਼ ਮੇਜਰ ਕੁਐਸਚਨ। well Mr. Paul Chimaji, I am always one call away and ਇੰਟਰਨੈਸ਼ਨਲ ਸਟੂਡੈਂਟਸ ਨੂੰ ਮੇਰੀ ਇੱਕ ਇਹੀ ਰਾਏ ਹੈ ਕਿ ਦੇਖੋ ਹੁਣ ਬਹੁਤ ਚਾਂਸਸ ਹੋਣਗੇ ਕਿ ਇੰਡੀਆ ਤੋਂ ਪੈਕੇਜ ਸਿਸਟਮ ਐਂਡ ਦਿਸ ਦੈਟ ਦੇ ਵਿੱਚ, ਕਿਉਂਕਿ ਸਾਹਮਣੇ ਵਾਲੀ ਪਾਰਟੀ ਨੂੰ ਇੱਕ ਮੇਜਰ ਚੰਕ ਦਿਖ ਰਿਹਾ ਵੀ ਇਨਵੈਸਟਮੈਂਟ ਦਾ ਮੇਜਰ ਚੰਕ ਹੈਗਾ ਇੱਕ ਇੱਕ ਜਿਵੇਂ ਪਹਿਲਾਂ ਮੈਂਸ਼ਨ ਕੀਤਾ ਮੀਡੀਓਕਰ ਕਲਾਸ ਵਾਸਤੇ। ਸੋ ਉਹਨਾਂ ਵਾਸਤੇ ਬੇਸਿਕਲੀ ਇਹ ਚੈਲੰਜ ਜਿਹੜੀ ਆ ਉਹ ਦੇ ਵਿਲ ਟਰਾਈ ਟੂ ਟਰਨ ਇਟ ਇਨਟੂ ਓਪਰਚੁਨਿਟੀ। ਜਿਹੜੇ ਏਜੰਟਸ ਬੈਠੇ ਨੇ ਉਹ ਯੂਜੂਅਲੀ ਕੀ ਕਰਦੇ ਨੇ, ਪੈਕੇਜ ਸਿਸਟਮ ਆਫਰ ਕਰ ਦਿੰਦੇ ਨੇ ਐਂਡ ਦੇ ਟਰਾਈ ਟੂ ਪਲੇ ਔਰ ਦੇ ਟਰਾਈ ਟੂ ਮੇਕ ਇਟ more lucrative. All I can say is please do not fall prey to all these stories and all these fake news and everything else in the market. Reason being because if they're trying to do it and if they're trying to make it look lucrative for you, I mean honestly ਇਹ ਚੀਜ਼ਾਂ ਇਸ ਤਰ੍ਹਾਂ ਨਹੀਂ ਵਰਕਆਊਟ ਕਰਦੀਆਂ। ਅਗਰ ਮੇਬੀ ਉਹਦੇ ਵਿੱਚ ਤੁਹਾਨੂੰ ਫੇਕ ਆਫਰ ਦੇ ਦਿੱਤਾ ਜਾਵੇ, ਚਾਹੇ ਹੁਣ IRCC ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਟ੍ਰਿਕਟ ਹੈ। ਬਿਲਕੁਲ even ਸਹੀ ਗੱਲ there ਹੈ। is an yes, they have launched an what do you call I'm not too sure about what tool that is, but they have recently announced that they have launched a tool which will help in the verification of the The LOA, letter offer of letters acceptance. Yes, ਜੀ। yes. So given all of this, I would recommend ਆਡੀਅנס ਕਿ ਤੁਸੀਂ ਇੱਕ ਪ੍ਰਮਾਣਿਤ ਇੱਕ CICC ਪ੍ਰਮਾਣਿਤ ਕਿਸੇ ਕੰਸਲਟੈਂਟ ਜਾਂ ਕੋਈ ਮੈਂਬਰ ਆਫ LSO ਲਾਇਰ ਕੋਲ ਜਾ ਕੇ ਹੀ ਆਪਣੀ ਫਾਈਲ ਜਿਹੜੀ ਆ ਅੱਗੇ ਪ੍ਰੋਸੀਡ ਕਰਾਓ। Please do not fall prey to any lucrative stories or any agents who are trying to sell the dream just by saying ਕਿ ਠੀਕ ਹੈ ਜੀ ਤੁਹਾਡੀ ਮਨੀ ਤੁਹਾਨੂੰ ਅਸੀਂ ਪੈਕੇਜ ਸਿਸਟਮ ਕਰ ਦਾਂਗੇ। ਹੁਣ ਤਾਂ ਉਹਨਾਂ ਕੋਲ ਜ਼ਿਆਦਾ ਚਾਂਸਸ ਨੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ to sell their dream. So ਜੀ ਜੀ, ਜਦੋਂ ਚੀਜ਼ਾਂ please ਟਫ try ਹੁੰਦੀਆਂ to ਉਦੋਂ ਹੀ ਉਹ ਵਲਨਰੇਬਿਲਟੀ ਵੱਧ ਜਾਂਦੀ ਲੋਕਾਂ ਦੀ, ਤੇ ਉਦੋਂ ਹੀ ਇਹ ਬੈਨੀਫਿਟ ਉਠਾਉਂਦੇ ਆ ਉਸ ਚੀਜ਼ ਦਾ। ਬਿਲਕੁਲ exactly, ਸਹੀ ਗੱਲ ਹੈ। exactly, exactly. ਤੇ ਮੈਂ ਵੀ ਇਹੀ ਕਹੂੰਗਾ ਕਿ ਰਾਈਟ ਇਨਫੋਰਮੇਸ਼ਨ ਲੈਣ ਲਈ ਰਾਈਟ ਬੰਦੇ ਨੂੰ ਲੱਭਣਾ ਬੜਾ ਜ਼ਰੂਰੀ ਆ। ਤੇ ਜਦੋਂ ਤੁਹਾਨੂੰ ਲੱਗੇ ਨਾ ਕਿ ਆਹ ਬੰਦਾ ਜਿਹੜੀ ਗੱਲ ਕਰ ਰਿਹਾ ਹੈ ਬਹੁਤ ਹੀ ਮਤਲਬ ਟੂ ਗੁੱਡ ਟੂ ਬੀ ਟਰੂ ਹੈ, ਤੇ ਤੁਹਾਨੂੰ ਤਾਂ ਉੱਥੇ ਸ਼ੂਟ ਵੱਟ ਕੇ ਭੱਜ ਲੈਣਾ ਚਾਹੀਦਾ ਭਾਈ, ਇਹ ਤਾਂ ਦੁਨੀਆ ਜਿੰਨਾ ਦੂਰ ਜਾ ਸਕਦੇ ਆ ਚੱਲ ਜੀ। ਤੇ ਦੂਸਰੀ ਗੱਲ ਇਹ ਹੈ Exactly. ਕਿ ਕੀਪ ਪੋਜ਼ਿਟਿਵਿਟੀ ਇਨ ਯੂਰ ਮਾਈਂਡ। ਟਿਕਟੋਕ 'ਤੇ ਹਜ਼ਾਰ ਵੀਡੀਓਜ਼ ਨੇ, ਹਰ ਇੱਕ ਦਾ ਆਪਣਾ ਅੰਦਾਜ਼ ਹੈ ਗੱਲ ਕਰਨ ਦਾ। ਕਈ ਤੁਹਾਨੂੰ ਸਕੇਅਰ ਕਰ ਰਹੇ ਹੈ, ਕਈ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹੈ, ਕਈ ਤੁਹਾਨੂੰ ਮਤਲਬ ਕਹਿ ਰਹੇ ਕਿ ਕੋਈ ਗੱਲ ਨਹੀਂ ਸਭ ਠੀਕ ਠਾਕ ਹੈ, ਉਤਸ਼ਾਹਿਤ ਕਰ ਰਹੇ ਹੈ। ਸੋ ਸਟੇ ਪੋਜ਼ਿਟਿਵ, ਜੋ ਵੀ ਹੈ ਸੋ ਹੈ, ਸਰਕਾਰੀ ਮਸਲੇ ਹੈ ਤੇ ਕਿਹੜਾ ਬੰਦਾ ਇਹਨਾਂ 'ਚ ਮੈਡਲਿੰਗ ਕਰ ਸਕਦਾ। ਗੁਰਲੀਨ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਪ੍ਰੋਗਰਾਮ Thank you ਜੁੜਦੇ so ਹੋ, much, Mr. Paul ਬੜਾ Chima. ਇੰਪੋਰਟੈਂਟ Thank you ਕਰਦੇ ਹੋ। so ਕੁਛ much. ਹੋਰ ਗੱਲ ਕੋਈ ਰਹਿ ਗਈ ਹੋਏ ਤਾਂ ਪਲੀਜ਼, ਜੇ ਮੈਂ ਨਾ ਪੁੱਛ ਸਕਿਆ ਤਾਂ ਤੁਸੀਂ ਦੱਸ ਸਕਦੇ ਹੋ। ਜੀ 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 ਸੋ ਜਸਟ ਟੂ ਐਡ ਔਨ, ਅੱਜ ਦੀ ਜਿਹੜਾ ਡਰਾ ਆਇਆ ਹੈਗਾ STEM ਕੈਟਾਗਰੀ ਦਾ, ਜੀ ਜੀ it is 481 ਤੇ ਅਨਾਉਂਸ ਹੋਇਆ ਹੈਗਾ। ਸੋ ਸੀਆਰਐਸ ਸਕੋਰ ਆਫ ਦ ਲੋਐਸਟ ਕੈਂਡੀਡੇਟ ਇਜ਼ 481। ਫਿਰ ਇੱਕ ਡਰਾ ਕੱਲ ਵੀ ਅਨਾਉਂਸ ਹੋਇਆ ਸੀ December 7th ਨੂੰ, that was for 470 French language proficiency.
and ਅੱਛਾ ਉਸ ਤੋਂ ਪਹਿਲਾਂ ਇੱਕ general draw announce ਹੋਇਆ, and that was for 561, and this was for December 6th. So it is a very all I can say is like कि ਤੁਹਾਡੇ ਕੋਲ express entry ਦੇ ਵਿੱਚ ਅਗਰ opportunity ਤੁਸੀਂ ਦੇਖੋ, that is basically if you're more focused or more um ਜੇ specific occupation specific category ਦੇ ਇਹਦੇ ਵਿੱਚ ਜੀ major chances ਹੈਗੇ ਨੇ rather than going for a general draw. So audience, if you have any further questions related to the recent announcement of Mr. Mark Miller, or जो अगर ਤੁਹਾਨੂੰ ਕੋਈ express entry ਦੇ related ਕੋਈ draw system ਦੇ ਨਾਲ related ਕੋਈ questions ਹੋਵੇ, please reach out to me at 647-465-8894. I am just one call away. Thank you so much, Mr. Paul Chima. ਨੋਟ ਏ Pleasure ਪ੍ਰੋਬਲਮ to ਜੀ, be ਮੈਂ here. ਤੁਹਾਡਾ ਸ਼ੁਕਰੀਆ ਅਦਾ ਕਰਦਾ, ਤੁਸੀਂ ਮੇਰੇ ਕਹਿਣ ਤੇ ਅਰਲੀ ਆ ਗਏ ਅੱਜ। ਤੁਸੀਂ ਬਸ ਮੈਨੂੰ ਅੱਜ Not a problem. ਮੁਬਾਰਕਬਾਦ ਵੀ ਦੇ ਸਕਦੇ ਹੋ। Yes, I should. Anyways, I just have a meeting and my client is just waiting outside. Thank you so much, guys. Thank you. ਤੁਸੀਂ ਮੈਨੂੰ ਮੁਬਾਰਕਬਾਦ ਦੇ ਬਗੈਰ ਤਾਂ ਜਾ ਨਹੀਂ ਨਾ ਸਕਦੇ। ਚਲੋ ਚਲੇ ਗਏ ਆ ਜੀ। ਸੋ ਸ਼ੀ ਜਸਟ ਲੈਫਟ ਸੋ ਕੁਇਕ, ਵੀ ਟੋਟਲੀ ਅੰਡਰਸਟੈਂਡ। ਉਹਨਾਂ ਦੇ ਜਿਹੜੇ ਕਲਾਇੰਟ ਬਾਹਰ ਬੈਠੇ ਸੀਗੇ, ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਫਿਰ ਮੁੜ ਕੇ ਵਾਪਸ ਆਉਂਦੇ ਹਾਂ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894, or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਪੇਜ 24 ਦੇ ਵਿੱਚ ਤੁਹਾਡਾ ਫੇਰ ਸਵਾਗਤ ਹੈ ਜੀ। ਤੁਸੀਂ ਗੁਰਲੀਨ ਔਜਲਾ ਦੇ ਨਾਲ ਸਾਡੀ ਗੱਲਬਾਤ ਸੁਣੀ, ਜਿਹੜੀਆਂ ਚੇਂਜਸ ਹੋਏ ਤੁਹਾਡੇ ਨਾਲ ਡਿਸਕਸ ਕੀਤੇ। ਉਹਨਾਂ ਨੇ ਬੜੇ ਮੋਟੇ ਚੇਂਜਸ ਹੋਏ ਆ ਜੀ।
ਬਟ ਐਨੀਵੇਜ਼ ਤੁਸੀਂ ਇਹ ਪ੍ਰੋਗਰਾਮ ਨੂੰ ਰਿਵਾਈਂਡ ਕਰਕੇ ਦੇਖ ਸਕਦੇ ਹੋ। ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜਦੇ ਹੋ, ਸਾਡੀਆਂ ਗੱਲਾਂ ਸੁਣਦੇ ਹੋ ਅਤੇ ਇਹਨੂੰ ਬਾਰ-ਬਾਰ ਵੇਖਦੇ ਵੀ ਹੋ। ਸਾਨੂੰ ਤੁਸੀਂ ਮੈਸੇਜ ਕਰਦੇ ਹੋ ਕਿ ਸਾਡੇ ਸੱਜਣ ਜਿਹੜੇ ਆ ਉਹ ਪੱਕੇ ਆ। ਰਾਜ ਹੰਸ ਭਾਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੀ ਬਰੋਡਕਾਸਟ 'ਤੇ ਕਮੈਂਟ ਕੀਤਾ। ਤੁਸੀਂ ਹਮੇਸ਼ਾ ਹੀ ਹੌਸਲਾ ਅਫਜ਼ਾਈ ਕਰਦੇ ਹੋ। ਵੀ ਆਰ ਸੋ ਪ੍ਰਾਊਡ ਆਫ ਯੂ। ਦੂਸਰੀ ਗੱਲ ਅਸੀਂ ਕਰਦੇ ਸੀਗੇ ਕਿ rental.ca ਦੇ ਉੱਤੇ ਜਿਹੜੇ ਕਿਰਾਏ ਹੈਗੇ ਆ ਉਹ ਕਿੱਦਾਂ ਬਦਲਦੇ ਜਾ ਰਹੇ ਆ। ਸੋ ਵੈਂਕੂਵਰ ਪਹਿਲੇ ਨੰਬਰ 'ਤੇ, ਬਰਨਾਬੀ ਦੂਸਰੇ ਨੰਬਰ 'ਤੇ, ਟੋਰਾਂਟੋ ਤੀਸਰੇ ਨੰਬਰ 'ਤੇ, ਓਕਵਿਲ ਚੌਥੇ ਨੰਬਰ 'ਤੇ, ਪੰਜਵੇਂ ਨੰਬਰ 'ਤੇ ਮਿਸੀਸਾਗਾ। ਮਿਸੀਸਾਗਾ ਦੇ ਵਿੱਚ ਇੱਕ ਬੈਡਰੂਮ ਹੈਗਾ $2322 ਦਾ। ਇਹ ਵੀ ਕਹਿੰਦੇ 7.4% ਪਿਛਲੇ ਸਾਲ ਨਾਲੋਂ ਵਧਿਆ। ਅਤੇ ਦੂਸਰੇ ਪਾਸੇ ਮਿਸੀਸਾਗਾ ਦੇ ਵਿੱਚ 2 ਬੈਡਰੂਮ ਦਾ ਜਿਹੜਾ ਕਿਰਾਇਆ ਹੈਗਾ ਤਕਰੀਬਨ $2800 ਆ, 12% ਹੋਇਆ। ਓਕਵਿਲ ਦੇ ਵਿੱਚ 2 ਬੈਡਰੂਮ ਦਾ ਕਿਰਾਇਆ $3332 ਆ। ਇਟਸ ਟੂ ਮੱਚ, ਰਾਈਟ। ਸੋ ਪਰ ਕੀ ਹੈ ਕਿ ਮੈਕਸੀਮਮ ਵੈਂਕੂਵਰ ਦੇ ਵਿੱਚ 2 ਬੈਡਰੂਮ ਦਾ ਹੈਗਾ, ਜਿੱਥੇ ਕਿ $3834 ਪਿਛਲੇ ਸਾਲ ਨਾਲੋਂ 6% ਉੱਪਰ ਗਿਆ। ਬਰਨਾਬੀ ਵਿੱਚ 2 ਬੈਡਰੂਮ ਦਾ ਰੈਂਟ $3290, ਟੋਰਾਂਟੋ ਦੇ ਵਿੱਚ $3450 ਅਤੇ ਓਕਵਿਲ ਦੇ ਵਿੱਚ $3332, ਮਿਸੀਸਾਗਾ ਦੇ ਵਿੱਚ $2831। ਸੋ ਮਿਸੀਸਾਗਾ ਹਲੇ ਵੀ ਅਫੋਰਡੇਬਲ ਹੈ। ਬਰੈਂਪਟਨ 10ਵੇਂ ਨੰਬਰ 'ਤੇ ਆਉਂਦਾ ਜੀ ਕਿਰਾਇਆਂ ਦੇ ਵਿੱਚ, ਜਿੱਥੇ ਇੱਕ ਬੈਡਰੂਮ $2176, 7% ਇਨਕਰੀਜ਼ ਪਿਛਲੇ ਸਾਲ ਨਾਲੋਂ, ਅਤੇ ਤਕਰੀਬਨ $2400 ਜਿਹੜਾ ਇਹਦਾ 2 ਬੈਡਰੂਮ ਦਾ ਕਿਰਾਇਆ। ਅਸੀਂ ਦੇਖਦੇ ਹਾਂ ਕਿ ਲੋਕਾਂ ਨੇ 2 ਬੈਡਰੂਮ ਦੀ ਬੇਸਮੈਂਟ ਜਿਹੜੀ ਆ ਉਹ ਅਕਸਰ ਇੱਥੇ 2000 ਤੋਂ 2400 ਦੇ ਵਿੱਚ ਚੜਾਈ ਹੋਈ ਹੈ। ਜਦੋਂ ਮੈਂ ਕੈਨੇਡਾ 'ਚ ਆਇਆ ਸੀਗਾ ਅਤੇ ਉਦੋਂ ਅਸੀਂ ਬੇਸਮੈਂਟ ਲਿੱਤੀ ਸੀ ਕਿਰਾਏ ਦੇ ਉੱਤੇ $700, $750 ਕੇ $700। 2 ਬੈਡਰੂਮ ਦੀ ਬੜੀ ਖੁੱਲ੍ਹੀ ਡੁੱਲੀ, ਬੜਾ ਵੱਡਾ ਲਿਵਿੰਗ ਡਾਈਨਿੰਗ ਏਰੀਆ, ਇੱਕੋ ਮਾੜੀ ਚੀਜ਼ ਸੀ ਕਿ ਵਿੰਡੋਜ਼ ਉਹਦੀਆਂ ਬੜੀਆਂ ਟਾਈਟ ਸੀਗੀਆਂ। ਪਰ ਸਾਡੇ ਜਿਹੜੇ ਲੈਂਡਲੋਰਡ ਸੀਗੇ ਉਹ ਅੱਜ ਵੀ ਜਾਣਦੇ ਆ, ਮਿਲਦੇ ਆ ਹੱਸ ਕੇ। ਉਹਨਾਂ ਨੇ ਮਤਲਬ ਵਿੰਡੋ ਐਕਸਟੈਂਡ ਕਰਨ ਦੀ ਕੋਸ਼ਿਸ਼ ਕੀਤੀ, ਬੜਾ ਕੇਅਰ ਕਰਦੇ ਸੀਗੇ, ਅਤੇ ਸਾਨੂੰ ਕਦੇ ਸਨੋ ਨਹੀਂ ਸੀ ਸਾਫ਼ ਕਰਨ ਦਿੰਦੇ। ਉਹ ਕਹਿੰਦੇ ਸੀ ਇਹ ਮੇਰੀ ਰਿਸਪੋਂਸੀਬਿਲਿਟੀ ਹੈ, ਮੈਂ ਹੀ ਕਰਨੀ ਹੈ। ਅਤੇ ਪਰ ਅੱਜ ਕੱਲ੍ਹ ਤਾਂ ਲੈਂਡਲੋਰਡ ਕਹਿੰਦੇ ਵੀ ਸਨੋ ਵੀ ਤੂੰ ਕਰਨੀ ਹੈ, ਲੈਂਡਸਕੇਪਿੰਗ ਵੀ ਤੂੰ ਕਰਨੀ ਹੈ, ਮੇਨਟੇਨੈਂਸ ਵੀ ਤੂੰ ਕਰਨੀ ਆ। ਮੈਨੂੰ ਤਾਂ ਸਿਰਫ ਤੂੰ ਚੈੱਕ ਦੇਣਾ, ਬਸ ਮੈਂ ਇੰਨੀ ਖੇਚਲ ਕਰਨੀ ਹੈ ਕਿ ਚੈੱਕ ਚੱਕ ਕੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ। ਉਹ ਵੀ ਅੱਜ ਕੱਲ੍ਹ ਟਰਾਂਸਫਰ 'ਤੇ ਸਾਰਾ ਕੰਮ ਜਿਹੜਾ ਉਹ ਚੁੱਪ ਚਪੀਤੇ ਹੋ ਹੀ ਜਾਂਦਾ। ਸੋ ਬਰੈਂਪਟਨ ਦੇ ਵਿੱਚ 1 ਬੈਡਰੂਮ ਤੇ $2176, ਅਤੇ 2 ਬੈਡਰੂਮ ਜਿਹੜੇ ਆ ਉਹ ਤਕਰੀਬਨ $2400। ਉਸ ਤੋਂ ਬਾਅਦ ਗਲਫ ਦੇ ਵਿੱਚ 1 ਬੈਡਰੂਮ $2036, ਅਤੇ $2412 ਹੈਗਾ 2 ਬੈਡਰੂਮ ਦਾ। ਕਿਚਨਰ ਦੇ ਵਿੱਚ ਕੋਈ $1900 1 ਬੈਡਰੂਮ ਦਾ ਕਿਰਾਇਆ ਚੱਲ ਰਿਹਾ ਜੀ, ਅਤੇ $2400 2 ਬੈਡਰੂਮ ਦਾ ਕਿਰਾਇਆ ਚੱਲ ਰਿਹਾ। ਹੁਣ ਜੇ ਤੁਸੀਂ ਦੇਖੋਗੇ ਕਿ ਜਿਹੜੇ ਮਕਾਨ ਰੈਂਟ ਹੁੰਦੇ ਆ, 2 ਬੈਡਰੂਮ ਦਾ ਇਹ ਹਾਲ ਆ, ਅਤੇ ਜੇ ਤੁਸੀਂ 4 ਬੈਡਰੂਮ ਦਾ ਮਕਾਨ ਲੈਣ ਜਾਓਗੇ ਤਾਂ ਉਹ ਕਿੱਥੇ ਰੈਂਟ 'ਤੇ ਜਾਣਗੇ। ਮੈਂ ਅਗਲੀ ਬਰੋਡਕਾਸਟ ਦੇ ਵਿੱਚ ਤੁਹਾਡੇ ਨਾਲ ਇਹ ਇਨਫੋਰਮੇਸ਼ਨ ਜ਼ਰੂਰ ਸਾਂਝੀ ਕਰਨੀ ਚਾਹੂੰਗਾ, ਏਰੀਆ ਸਪੈਸੀਫਿਕ, ਕਿ ਜਿਹੜੇ ਪਿਛਲੇ ਕੁਝ ਮਹੀਨਿਆਂ 'ਚ ਜਿਹੜੇ ਮਕਾਨ ਕਿਰਾਏ 'ਤੇ ਚੜ੍ਹੇ ਆ ਉਹ ਕਿੰਨੇ ਰੈਂਟ 'ਤੇ ਚੜ੍ਹੇ ਆ। ਸੋ ਜਦੋਂ ਸਾਡਾ ਕੱਲ੍ਹ ਦਾ ਪ੍ਰੋਗਰਾਮ ਹੋਊਗਾ ਸੈਟਰਡੇ ਦਾ, ਆਈ ਵਿਲ ਲਾਈਕ ਟੂ ਸ਼ੇਅਰ ਦੈਟ ਇਨਫੋਰਮੇਸ਼ਨ, ਸਪੈਸੀਫਿਕ ਰੈਂਟਲ ਸਿਨੈਰੀਓ, ਸਪੈਸੀਫਿਕ ਰੈਂਟਲ ਸਿਨੈਰੀਓ। ਇਹ ਮੈਨੂੰ ਹੁਣ ਯਾਦ ਰਹੂਗਾ ਜੀ, ਮੈਂ ਤੁਹਾਡੇ ਨਾਲ ਡਿਸਕਸ ਕਰਨਾ ਕੱਲ੍ਹ। ਇਹ ਤੁਹਾਡੇ ਨਾਲ ਦੱਸੂਗਾ ਕਿ ਐਕਚੁਅਲੀ ਹੋ ਕੀ ਰਿਹਾ ਇੱਥੇ। ਚਲੋ ਇਹ ਤਾਂ ਬਾਲ ਪਾਰਕ ਨੰਬਰ ਹੈ, ਬੜੇ ਵੱਡੇ ਹੈਗੇ ਆ। ਤੋ ਰੈਂਟ ਜਿਹੜੇ ਹੈਗੇ ਆ ਉਹ ਡੈਫੀਨੇਟਲੀ ਇਨਫਲੇਸ਼ਨ ਨੂੰ ਹਰਟ ਕਰ ਰਹੇ। ਹੁਣ ਲੈਂਡਲੋਰਡ ਨੂੰ ਜੇ ਇੰਨੀ ਗੱਲ ਸਮਝ ਆ ਜਾਏ ਕਿ ਭਾਈ ਜੇ ਤੁਸੀਂ ਕਿਰਾਇਆ ਜ਼ਿਆਦਾ ਲੈਂਦੇ ਹੋ ਅਤੇ ਤੁਸੀਂ ਹੋਰ ਚੀਜ਼ਾਂ ਵਾਸਤੇ ਪੈਸੇ ਵੀ ਜ਼ਿਆਦਾ ਪੇ ਕਰ ਰਹੇ ਹੋ, ਅਤੇ ਜੇ ਇੱਧਰੋਂ ਠੀਕ ਕਰ ਲਵੋ ਤਾਂ ਦੂਸਰਾ ਪਲੜਾ ਵੀ ਠੀਕ ਹੋ ਸਕਦਾ। ਸਿੰਪਲ ਜੀ ਸਟੋਰੀ ਹੈ, ਕੋਈ ਇਹਦੇ 'ਚ ਕੋਈ ਐਡਾ ਵੱਲ ਚੱਲ ਨਹੀਂ ਗਾ, ਕੋਈ ਇਹਦੇ 'ਚ ਕੰਪਲੈਕਸਿਟੀ ਨਹੀਂ ਗੀ। ਸਿੰਪਲ ਅੰਡਰਸਟੈਂਡਿੰਗ ਹੈ ਕਿ ਦ ਮੋਰ ਯੂ ਚਾਰਜ ਦ ਮੋਰ ਯੂ ਪੇ। ਠੀਕ ਹੈ ਜੀ। ਸੋ ਇਹਦੇ ਨਾਲ ਚੰਗਾ ਨਹੀਂ ਕਿ ਰੀਜ਼ਨੇਬਲ ਰੈਂਟ ਚਾਰਜ ਕਰੋ ਅਤੇ ਤੁਸੀਂ ਵੀ ਅੱਗੇ ਜਾ ਕੇ ਜਿਹੜੇ ਖਰਚੇ ਕਰਨੇ ਆ ਉਹ ਰੀਜ਼ਨੇਬਲ ਪੇ ਕਰੋ।
ਐਲਬਰਟਾ ਜਿਹੜਾ ਕਹਿੰਦੇ ਆ ਰੈਂਟ ਪ੍ਰਾਈਸ ਗਰੋਥ ਦੇ ਵਿੱਚ ਸਭ ਤੋਂ ਅੱਗੇ ਆ। 16.4% ਇਹਦੇ 'ਚ ਗਰੋਥ ਹੋਈ ਆ। ਪਰਸੈਂਟ ਵਾਈਜ਼ ਆ, ਡਾਲਰ ਅਮਾਊਂਟ ਵਾਈਜ਼ ਨਹੀਂ ਗੀ। ਠੀਕ ਹੈ ਜੀ। ਕੈਲਗਰੀ ਤੇ ਮੌਂਟਰੀਅਲ ਜਿਹੜੇ ਹੈਗੇ ਆ ਉਹਦੇ 'ਚ ਵੀ ਰੈਂਟ ਗਰੋਥ ਹੈਗੀ ਹੈ ਜੇ ਤੁਸੀਂ ਲਾਰਜੈਸਟ ਸਿਟੀ ਦੀ ਗੱਲ ਕਰੋ। ਕੈਲਗਰੀ 'ਚ 14.7% ਰੈਂਟਲ ਇਨਕਰੀਜ਼ ਦਰਜ ਕੀਤਾ ਗਿਆ। ਰਜਾਈਨਾ ਦੇ ਵਿੱਚ 13.7 ਕੀਤਾ ਗਿਆ। ਮੌਂਟਰੀਅਲ ਦੇ ਵਿੱਚ 10.8 ਦਰਜ ਕੀਤਾ ਗਿਆ। ਆਟਵਾ ਦੇ ਵਿੱਚ 10.6 ਕੀਤਾ ਗਿਆ। ਹੈਲੀਫੈਕਸ ਦੇ ਵਿੱਚ 9.5 ਗਰੋਥ ਕੀਤੀ ਗਈ ਦਰਜ। ਵਿਨੀਪੈਗ ਦੇ ਵਿੱਚ 7.4 ਕੀਤੀ ਗਈ। ਵੈਂਕੂਵਰ ਦੇ ਵਿੱਚ 4.4% ਕੀਤੀ ਗਈ। ਟੋਰਾਂਟੋ ਦੇ ਵਿੱਚ ਡਿਕਰੀਜ਼ ਹੋਈ ਆ 0.8%। ਸੋ ਇਹ ਘਟੀ ਹੈ ਟੋਰਾਂਟੋ ਦੇ ਵਿੱਚ। ਬਾਕੀ ਹੈਰਾਨੀ ਦੀ ਗੱਲ ਹੈ ਜੀ, ਟੋਰਾਂਟੋ 'ਚ ਘਟੀ ਹੈ। Is it due to more houses on the market for rent, or is it due to people moving out of Toronto? It could be anything. ਜਿਹੜਾ ਆਫਿਸ ਆਫ ਫਾਈਨੈਂਸ਼ੀਅਲ ਆਫਿਸ ਆਫ ਸੁਪਰੀਟੈਂਡੈਂਟ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੈਗਾ, ਉਹ ਕਹਿੰਦੇ ਆ ਕਿ ਲੱਗਦਾ ਨਹੀਂਗਾ ਕਿ ਜਿਹੜੀਆਂ ਵਲਨਰੇਬਿਲਿਟੀ ਹੈਗੀਆਂ ਲੋਕਾਂ ਦੀਆਂ ਉਹ ਡੇਂਜਰਸ ਹੋਣਗੀਆਂ। ਜਿਹੜਾ ਬੈਂਕਿੰਗ ਰੈਗੂਲੇਟਰ ਆ OSFI, ਉਹ ਕਹਿੰਦਾ ਨੋ ਚੇਂਜ ਟੂ ਦਾ ਅਮਾਊਂਟ ਆਫ ਕੈਪੀਟਲ ਬੈਂਕਸ ਮਸਟ ਕੀਪ ਟੂ ਔਨ ਹੈਂਡ ਟੂ ਕਵਰ ਪੋਟੈਂਸ਼ੀਅਲ ਫਿਊਚਰ ਲਾਸਿਸ। ਕਿ ਜਿਹੜਾ ਇਹਨਾਂ ਨੂੰ ਕੈਪੀਟਲ ਚਾਹੀਦਾ ਉਹਦੇ 'ਚ ਕੋਈ ਤਬਦੀਲੀ ਨਹੀਂ ਕੀਤੀ ਗਈ। ਜਿਹੜਾ ਇਹਨਾਂ ਨੇ ਹਾਫ ਈਅਰਲੀ ਰਿਵਿਊ ਕੀਤਾ OSFI ਨੇ, ਉਹਨਾਂ ਨੇ ਡੋਮੈਸਟਿਕ ਸਟੈਬਿਲਿਟੀ ਬਫਰ ਜਿਹੜਾ ਹੁੰਦਾ ਕੋਈ, ਉਹਨੂੰ 3.5% ਦੇ ਉੱਤੇ ਰੱਖ ਦਿੱਤਾ, ਜਿਹੜਾ ਕਿ ਨਵੰਬਰ 1 ਤੋਂ ਚੱਲ ਰਿਹਾ। ਉਹ ਕਹਿੰਦੇ ਇਟਸ ਐਵਰੀਥਿੰਗ ਇਜ਼ ਓਕੇ। ਸੋ ਵਲਨਰੇਬਿਲਿਟੀ ਕਹਿੰਦੇ ਆ ਹੈਗੀਆਂ ਨੇ, ਪਰ ਹਲੇ ਹੱਥੋਂ ਬਾਹਰ ਨਹੀਂ ਨਿਕਲੀਆਂ। DSB ਨੂੰ ਉਹਨਾਂ ਨੇ ਕਹਿੰਦੇ ਆ 100 ਬੇਸਿਸ ਪੁਆਇੰਟ ਇਨਕਰੀਜ਼ ਕੀਤਾ ਪਿਛਲੇ ਸਾਲ ਤੋਂ। ਹੁਣ 3.5 ਤੇ ਆ, 2.5 ਤੋਂ 3.5 ਤੇ ਕੀਤਾ। ਲਾਸਟ ਰਿਵਿਊ ਜੂਨ ਦੇ ਵਿੱਚ OSFI ਨੇ 3 ਤੋਂ 3.5% ਕੀਤਾ। ਬੇਸਿਕਲੀ ਇੱਕ ਇਹੋ ਜਿਹਾ ਅਮਾਊਂਟ ਹੈ ਜਿਹੜਾ ਕਿ ਉਹ ਕਹਿੰਦੇ ਆ ਕਿ ਬੈਂਕਾਂ ਦੇ ਕੋਲ ਹੋਣਾ ਚਾਹੀਦਾ। ਜਿਹੜੀ ਕੈਨੇਡੀਅਨ ਹਾਊਸ ਹੋਲਡ ਡੈਟ ਟੂ ਇਨਕਮ ਰੇਸ਼ੋ ਹੈਗੀ ਆ, ਠੀਕ ਹੈ ਜੀ, ਉਹਦੇ ਬਾਰੇ ਜਿਹੜੀ ਆਪਣੀ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਪੋਜ਼ੀਟਿਵ ਸਾਈਨ ਜਿਹੜੇ ਦਿਖ ਰਹੇ ਆ ਸਾਨੂੰ, ਖਾਸ ਕਰਕੇ ਜਿਹੜੀ ਇੰਪਰੂਵਮੈਂਟ ਟੂ ਹਾਊਸ ਹੋਲਡ ਡੈਟ ਟੂ ਇਨਕਮ ਰੇਸ਼ੋਜ਼ ਐਂਡ ਐਨ ਈਜ਼ਿੰਗ ਆਫ ਇਨਫਲੇਸ਼ਨ। ਉਹ ਕਹਿੰਦੇ ਐਜ਼ ਫੋਰ ਵਟ ਵੀ ਸੀ ਨਾਓ ਵੀ ਡੋਂਟ ਸੀ ਵਲਨਰੇਬਿਲਿਟੀਜ਼ ਵਰਸਨਿੰਗ। ਇਹ ਰੂਟਲੇਜ ਜਿਹੜੇ OSFI ਨੇ ਜੀ, ਉਹਨਾਂ ਨੇ ਕਿਹਾ ਸੁਪਰੀਟੈਂਡੈਂਟ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ, ਇਨ ਫੈਕਟ ਦੇ ਹੈਵਨਟ ਵਰਸਨਡ ਓਵਰ ਦੀ ਲਾਸਟ 6 months। ਦੇਅਰਫੋਰ ਕਹਿੰਦੇ ਕਿ ਸਾਡੀ ਜਿਹੜੀ ਲਾਸ ਐਬਜ਼ੋਰਬੈਂਸੀ ਹੈਗੀ ਆ ਉਹ ਬੜੀ ਐਡੀਕੁਏਟ ਹੈਗੀ ਆ। ਸੋ ਇਹ ਕੈਪੀਟਲ ਜਿਹੜੀ DSB ਹੈਗਾ ਰੱਖਿਆ ਇਹਨਾਂ ਨੇ ਡੋਮੈਸਟਿਕ ਸਟੈਬਿਲਿਟੀ ਬਫਰ, ਇਹ ਉਹਨਾਂ ਸ਼ੌਕਸ ਨੂੰ ਐਬਜ਼ੋਰਬ ਕਰਨ ਵਾਸਤੇ ਹੀ ਰੱਖਿਆ ਹੋਇਆ ਕਿ ਜੇ ਖੁਦਾ ਨਾ ਖਾਸਤਾ ਕੋਈ ਮਸਲਾ ਖੜਾ ਹੋ ਜਾਏ ਤਾਂ ਇਹਨੂੰ ਰੋਕਿਆ ਜਾ ਸਕਦੇ। ਐਕੁਇਟੇਬਲ ਬੈਂਕ ਕਹਿੰਦਾ ਕਿ ਜਿਹੜੇ ਇਹਨਾਂ ਦੇ ਮੈਜੋਰਿਟੀ ਮੋਰਗੇਜ ਬੋਰਰ ਹੈਗੇ ਆ, ਉਹਨਾਂ ਨੇ ਆਲਰੇਡੀ ਮੋਰਗੇਜ ਹਾਇਰ ਰੇਟ ਦੇ ਉੱਤੇ ਰੀਨਿਊ ਕਰਵਾ ਲਿੱਤੀ ਹੈ। ਸੋ ਇਹ ਆਲਟਰਨੇਟਿਵ ਲੈਂਡਰ ਹੈ ਜੀ, ਬੜਾ ਵੱਡਾ ਅਦਾਰਾ ਹੈ। ਉਹ ਕਹਿੰਦਾ ਜੀ ਸਾਡੇ ਬੰਦੇ ਜਿਹੜੇ ਹੈ ਉਹਨਾਂ ਨੇ ਪਹਿਲਾਂ ਹੀ ਮੋਰਗੇਜਾਂ ਰੀਨਿਊ ਕਰਾ ਲਈਆਂ ਐਂਡ ਦੇਰ ਇਜ਼ ਨਥਿੰਗ ਵੀ ਸ਼ੁੱਡ ਡੂ ਨਾਓ। ਕਹਿੰਦੇ ਬੈਂਕ ਦੇ ਚੌਥੇ ਕੁਆਰਟਰ ਅਰਨਿੰਗ ਕਾਲ ਦੇ ਵਿੱਚ ਉਹਨਾਂ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਐਂਡ CEO ਐਂਡਰਿਊ ਮੂਰ ਕਿ 80% ਆਫ ਇਟਸ ਅਨਇਨਸ਼ੋਰਡ single family mortgage customers have either originated or renewed their loans at today's higher interest rates। ਸਾਲ ਦੇ ਅੰਤ ਦੇ ਵਿੱਚ alternative mortgage clients had an average rate of 5.99%। ਐਕੁਇਟੇਬਲ ਦੀ ਇਹ ਜਿਹੜੀ ਇਸ ਤਰ੍ਹਾਂ ਕੁਇਕ ਨਿਊਜ਼ ਜਿਹੜੀ ਸਾਂਝੀ ਕੀਤੀ ਆ। ਹਾਊਸਿੰਗ ਮਾਰਕੀਟ ਕੂਲ ਡਾਊਨ ਜਿਹੜੀ ਆ ਉਹ ਹਲੇ ਵੀ ਤੁਰੀ ਜਾਂਦੀ ਹੈ। ਜਿਹੜੀ ਨਵੰਬਰ ਤੋਂ ਚੱਲੀ ਸੀਗੀ, ਇਟਸ ਸਟਿਲ ਮੂਵਿੰਗ ਬਟ ਫਿਊ ਸਾਈਨਸ ਆਫ ਵਾਈਡ ਸਪਰੈਡ ਸੈਲਿੰਗ ਰਿਲੇਟਿਡ ਟੂ ਰੈਨੇਬਲ ਸ਼ੌਕ। ਸੋ ਸਲੋ ਡਾਊਨ ਇਨ ਹਾਊਸਿੰਗ ਐਕਟੀਵਿਟੀ ਅਕਰੋਸ ਕੰਟਰੀ ਕੰਟੀਨਿਊਡ ਇਨ ਨਵੰਬਰ। ਪਰ ਹਾਲੇ ਤੱਕ ਕਹਿੰਦੇ ਆ ਕੋਈ ਵਾਈਡ ਸਪਰੈਡ ਡਿਸਟ੍ਰੈਸ ਸੈਲਿੰਗ ਨਹੀਂ ਸਾਨੂੰ ਨਜ਼ਰ ਆ ਰਹੀ। GTA ਦੇ ਏਰੀਆ ਦੇ ਵਿੱਚ ਖਾਸ ਕਰਕੇ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਅੰਦਰ ਇਸ ਵਕਤ ਮੇਰਾ ਖਿਆਲ 46 ਤੋਂ 50
ਤੇ ਸਾਨੂੰ ਮਕਾਨ ਦਿਖ ਰਹੇ ਆ ਅੰਡਰ ਪਾਵਰ ਆਫ ਸੇਲ। ਸੋ ਉਹਨੂੰ ਅਸੀਂ ਡਿਸਟ੍ਰੈਸ ਸੇਲ ਕਵਾਂਗੇ, ਪਰ ਇਹ ਇਹਨਾਂ ਦਾ ਡੇਟਾ ਜਿਹੜਾ ਡਿਫਰੈਂਟ ਹੈਗਾ। ਸੋ ਆਈ ਐਮ ਨੋਟ ਕ੍ਰਾਸ ਰੈਫਰੈਂਸਿੰਗ ਥੀਸ ਡੇਟਾ। ਆਗਿਆ ਲੈਣੀ ਚਾਹਾਂਗੇ ਜਾਂ ਸਾਡੇ ਪ੍ਰੋਗਰਾਮ ਦੀ ਸਮਾਪਤੀ ਅਸੀਂ ਇੱਥੇ ਹੀ ਕਰਨੀ ਚਾਹਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜੇ। ਇਹ ਪ੍ਰੋਗਰਾਮ ਥੋੜ੍ਹੀ ਦੇਰ ਬਾਅਦ ਤੁਸੀਂ ਇਹਨੂੰ ਆਪਣੇ ਸਿਸਟਮ ਦੇ ਉੱਤੇ YouTube ਦੇ ਉੱਤੇ ਦੁਬਾਰਾ ਵੀ ਦੇਖ YouTube 'ਤੇ ਨਹੀਂ, TV ਚੈਨਲ 'ਤੇ ਦੁਬਾਰਾ ਦੇਖ ਸਕੋਗੇ। ਅਤੇ ਤੁਸੀਂ ਇਸ ਪ੍ਰੋਗਰਾਮ ਜੁੜੇ ਰਹੋ। ਅਸੀਂ ਜਾਣ ਤੋਂ ਪਹਿਲਾਂ ਆਪਣੇ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਦਾ ਇਜ਼ਹਾਰ ਕਰਨਾ ਚਾਹਾਂਗੇ। ਉਹਨਾਂ ਨੂੰ ਆਪਣੀਆਂ ਹਾਰਟ ਫੈਲਟ ਕੰਡੋਲੈਂਸਿਸ ਭੇਜਣੇ ਚਾਹਾਂਗੇ, ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀ ਉਸ ਅਕਾਲ ਪੁਰਖ ਦੇ ਹੁਕਮ ਰਾਹੀਂ ਪਰਮਾਤਮਾ ਦੇ ਕੋਲ ਜਾ ਬਿਰਾਜੇ ਹੈ ਜੀ। ਅਸੀਂ ਦੁਆ ਕਰਦੇ ਹਾਂ ਕਿ ਪਰਮਾਤਮਾ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ, ਤੁਹਾਨੂੰ ਸਬਰ ਦੇਵੇ, ਸੰਤੋਖ ਦੇਵੇ, ਹੌਸਲਾ ਦੇਵੇ, ਤਾਂ ਕਿ ਤੁਸੀਂ ਇਸ ਸਦਮੇ 'ਚੋਂ ਬਾਹਰ ਨਿਕਲ ਕੇ ਆਪਣੀ ਜ਼ਿੰਦਗੀ ਅਗਾਂਹ ਵਧਾ ਸਕੋ। ਉਹ ਆਗਿਆ ਲੈਣੀ ਚਾਹਾਂਗੇ ਜੀ। ਕੱਲ੍ਹ ਤੁਹਾਨੂੰ ਫਿਰ ਮਿਲਾਂਗੇ 6:30 ਤੋਂ 7:30 ਵਜੇ ਤੱਕ। ਅੱਜ ਦਾ ਪ੍ਰੋਗਰਾਮ ਇੰਨਾ ਹੀ, ਅਤੇ ਜੁੜੇ ਰਹੋ PC 24 RETV ਨਾਲ ਹਮੇਸ਼ਾ ਲਈ।